जी आया खंगूरा मारिया गला नहीं खराब कहते होंगे खंगूरा एनीवे असि जुड़े हैं जी थोड़े सारे दे नाल ते तुसी जुड़े हो साडे नाल सांझ पा रहे हैं रेडियो चन प्रदेश के जरिए ते धनवादी हैं जसविंदर सिंह मिसिसिपी जसवंत सिंह सोता साहब कनेडा वाले पिंड सिंध मादोना जिला कपूरथला दे वासी प्रवासियों के उचेचा धनवाद है नवजीत सिंह होरां दा जिहड़े अपने नाल जलंधरों जुड़े है नवजीत जी स्वागत सत श्री अकाल जी सुखनैब जी बहुत बहुत धन्यवाद शुक्रिया जी सारे श्रोतियां नूं भी प्यार भरी सत श्री अकाल ते तुहानूं भी अज जलंधर ही हो तुसी जी बिल्कुल जी सुखनैब जी मैं सोचा किते जहाज देखण आए होंगे मानसा सुखनैब जी तो मानसे वाले जहाजां दा भी अज काफी चर्चा रह गया देखो पिंड दे विच कदी शायद लोकां ने इन्ने कट्ठे हैलीकाप्टर हवा च उड़दे जरूर देखे होने आ पर इस तरह इकट्ठे अज पहुंच गए छे ते लिदा लोग इकट्ठे हो गए पहला तो उन्होंने पता नहीं लग्या होया की है बाद दे विच फिर चर्चा चली है कि एक बंदा लंबे समय तो काम कर रहा है कबाड़ दा शायद ते फौज दा समान जिहड़ा है उहदे कोलो बिकदा आके ते फिर अज भी उत्तो छे हैलीकाप्टर जिहड़े खत्म हो गए सीगे दूसरे ने जी हैलीकाप्टर नहीं शायद बाकी जहाज है फौज वाले कला नहीं पढ़िया मैं ता फाइटर ना हो छे सीगे जी बिल्कुल छे हैलीकाप्टर दस रहे एयरफोर्स मिठू कुवाड़िया पूरा छा गया हुण सेलिब्रिटी बन गया मिठू कुवाड़िया छा गया जी बिल्कुल जिदा कुल्फिया वाला छाया पै एक उदे मिठू कुवाड़िया भी छा गया मिठू कुवाड़िया कहिंदा तुहानू पता होण लगा मैं तो बहुत लंबे समय तो इस तरह का काम करदा फौज का जिहड़ा भी कबाड़ आउंदा मेरे कोल मैं खरीदा हालांकि यदि ऑनलाइन बोली लगी थी सारा कुछ जो भी होया सी समान भेज देना ट्रक टूके चाढ़ के जां किदां भेजदे आ देखदे आ पर इन्ना जरूर है कि अज लोकां दा जमावड़ा चंगा लग्या रहा जी ते मीडिया दा जमा बड़ा लग्या होया सीगा जी एमएलए होस्टल च प्रकाश सिंह बादल होरां ने दस्या कुछ एसआईटी नूं प्रकाश सिंह बादल सियासतदान ने वैसे अजे तक कोई भी ऐदां दी खबर निकल के सामने नहीं आई क्योंकि जिहड़ी एसआईटी नवीं बनाई आ एसआईटी ने रिपोर्ट अपनी बंद लिफाफे दे विच चंगी तरह फैविकोल ला के जां कुछ होर लगा के सौंपनी आ मीडिया दे विच उन्हां ने जिक्र पहला ही सी कि नहीं करना पता पर प्रकाश सिंह बादल हुणी पंज वार दे मुख्यमंत्री है इन्ना सौखा नहीं उन्हां दे मूहों कुछ भी कढवाउणा वैसे भी कई वार ओह सियाणे कहिंदे आ ना घर दे बच्चे दे दंद कौण वेखदा बहुत कुछ है इस मामले दे विच एसआईटी जिस तरह काम कर रही है चलो उन्हां दे उपर शक नहीं कीता जा सकदा क्योंकि पहले एसआईटी ने जिस तरह के काम कीते उन्हां नूं शक दी निगाह दे नाल बना दिता गया इस बार भी जिहड़ी एसआईटी दे मैंबर पहुंचे चर्चा चलदी है कि एक अफसर उन्हां दे विचों पहुंचया नहीं दोषवाद दे विच एक वकील ही आ श्रोमणी अकाली दल दे महेश इंदर गरेवाल ओह कहिंदे आ कि एसआईटी दा एक अफसर पहुंचया नहीं हुणे तिन चाहीदे सीगे इत्थे भी कुछ ना कुछ सियासत जरूर लगती है पर इना देखो प्रकाश सिंह बादल हुणा नूं फ्लैट दे उन्हां दे पहुंचे सीगे पहलां गल कीती सी कि उन्हां नूं एसआईटी ने पुछ पड़ताल करनी है समन जारी कीता गया पर उमरदार कादा सी सेहत ठीक नहीं इहदे करके कह दिता गया कि ओह नहीं आ सकदे एक हफ्ते का समा मंगिया सेहत ठीक नहीं एक हफ्ते का समा क्यों मन्निया ਇਹ ਅੱਜ ਕੱਲ ਜਿਹਨੂੰ ਸੰਮਣ ਭੇਜੇ ਜਾਂਦੇ ਆ ਉਹ ਵੀ ਕਹਿੰਦਾ ਕਿ ਤੁਸੀਂ ਹਫ਼ਤੇ ਕੁ ਬਾਅਦ ਆਇਓ ਅਜੇ ਮੇਰੀ ਸਿਹਤ ਨਹੀਂ ਇਹ ਬਹੁਤ ਵੱਡੀ ਵਿਚਾਰ ਕਰਨ ਵਾਲੀ ਗੱਲ ਹੈ ਦੂਸਰੇ ਪਾਸੇ ਉਹਨਾਂ ਦੀ ਉਮਰ ਜ਼ਿਆਦਾ ਹੈ ਸਤਿਕਾਰਯੋਗ ਹੈ ਪਰ ਦੂਸਰੇ ਪਾਸੇ ਇੱਕ ਹੋਰ ਜਿਹੜੀ ਵੱਡੀ ਗੱਲ ਹੈ ਕਿ ਏਜੰਸੀਆਂ ਜਾਂ ਐਸਆਈਟੀ ਇਸ ਤਰ੍ਹਾਂ ਕੰਮ ਕਰਦੀਆਂ ਤੇ ਇੱਦਾਂ ਦਾ ਬਹੁਤ ਸਾਰੇ ਲੋਕ ਅਜਿਹੇ ਆ ਜੇ ਕਿਸੇ ਨੇ ਕਹਿ ਤਾ ਪੁੱਛ ਪੜਤਾਲ ਅਸੀਂ ਕਰਨੀ ਹੈ ਤਾਂ ਕਹਿਣ ਭਾਈ ਤੁਸੀਂ ਇੱਕ ਹਫ਼ਤੇ ਡੇਢ ਹਫ਼ਤੇ ਬਾਅਦ ਆਇਓ ਡਾਕਟਰ ਨੇ ਤੁਹਾਨੂੰ ਸਲਾਹ ਦਿੱਤੀ ਹੈ ਕਿ ਰੈਸਟ ਕਰਨੀ ਹੈ ਇਹ ਵੀ ਗੱਲਾਂ ਆਪਸ ਵਿੱਚ ਜੁੜਦੀਆਂ ਪਰ ਪ੍ਰਕਾਸ਼ ਸਿੰਘ ਬਾਦਲ ਹੁਣਾਂ ਕੋਲ ਉਹਨਾਂ ਨੇ ਕਿਹੜੇ ਸਵਾਲ ਪੁੱਛੇ ਐ ਐਸਆਈਟੀ ਨੇ ਕਿਹੜੇ ਉਹਨਾਂ ਨੇ ਜਵਾਬ ਦਿੱਤੇ ਆ ਇਹ ਤਾਂ ਅਜੇ ਤੱਕ ਨਹੀਂ ਪਤਾ ਪਰ ਇੰਨਾ ਜ਼ਰੂਰ ਹੈ ਇਸ ਮਾਮਲੇ ਤੇ ਸਨੈਪ ਜੀ ਬਹੁਤਾ ਕੁਛ ਹੋਣ ਦੀ ਸੰਭਾਵਨਾ ਜਾਪਦੀ ਨਹੀਂ ਬਹੁਤਾ ਕੁਛ ਇਸ ਮਾਮਲੇ ਚੋਂ ਨਿਕਲਣਾ ਲੱਗਦਾ ਨਹੀਂ ਇਹ ਅੱਜ ਬਾਹਰ ਜਦੋਂ ਪ੍ਰੈਸ ਕਾਨਫਰੰਸ ਕਰਦੇ ਆ ਤੁਸੀਂ ਇਹ ਦੇਖੋ ਕਿ ਅੰਦਰਲੇ ਪਾਸੇ ਤਾਂ ਪ੍ਰਕਾਸ਼ ਸਿੰਘ ਬਾਦਲ ਹੁਣਾਂ ਨੂੰ ਬਿਠਾਇਆ ਗਿਆ ਥੱਲੇ ਸੁਖਬੀਰ ਸਿੰਘ ਬਾਦਲ ਹੈ ਉਹਨਾਂ ਤੋਂ ਇਲਾਵਾ ਹੋਰ ਵੀ ਕਈ ਮੰਤਰੀ ਪਹੁੰਚੇ ਡਾਕਟਰ ਦਲਜੀਤ ਸਿੰਘ ਚੀਮਾ ਸੀ ਚੰਦੂ ਮਾਜਰਾ ਹੋਣੇ ਸੀ ਤੀਨੂ ਸੀ ਹੋਰ ਵੀ ਬਹੁਤ ਸਾਰੇ ਹੋਣੇ ਆ ਇਹਨਾਂ ਨੂੰ ਬੁਲਾਇਆ ਗਿਆ ਸੀ ਜਾਂ ਆਪ ਹੀ ਪਹੁੰਚੇ ਸੀਗੇ ਅੰਦਰ ਤਾਂ ਇਹਨਾਂ ਨੂੰ ਨਹੀਂ ਜਾਣ ਦਿੱਤਾ ਹੋਣਾ ਇਹਦਾ ਮਤਲਬ ਹੈ ਇੱਕ ਪਹਿਲਾਂ ਹੀ ਤਿਆਰ ਕਰ ਲਿਆ ਗਿਆ ਸੀ ਪਲਾਨ ਕਿ ਭਾਈ ਇੱਥੇ ਇੱਥੇ ਆਹ ਗੱਲ ਹੋਣੀ ਹੈ ਬਾਹਰ ਆ ਕੇ ਇਸ ਤਰ੍ਹਾਂ ਦੀ ਆਪਾਂ ਗੱਲ ਕਰਨੀ ਹੈ ਮਾਮਲਾ ਇਹੀ ਲੱਗਦਾ ਕਿ ਪੂਰਾ ਕੁਛ ਸਿਆਸੀ ਤੌਰ ਤੇ ਸਿਆਸੀਕਰਨ ਕੀਤਾ ਗਿਆ ਅੱਜ ਵੀ ਇਸ ਮਾਮਲੇ ਦਾ
हालांकि उम्मीद यह सी कि कुछ ना कुछ इस मामले से अज निकल सकता है, पर साहब जी आप पहला गल की है ना कि रिपोर्ट तो उन्होंने बंद लिफाफे ही देनी सी। एक चीज होर देखो तुसी कि कल भी आपां जिक्र किया कि श्रोमणी अकाली दल ने कई तरह के सवाल खड़े किए कुंवर विजय प्रताप नूं लैके। यह मामला कुंवर विजय प्रताप के आले दुआले ही घूमता रहना जदों तक किसी तनपत ने लगता नहीं। कुंवर विजय प्रताप से कल मंग उठी है कि उसका नारको टैस्ट करवाया जाए। एक कुंवर विजय प्रताप के नारको टैस्ट करवाने की मंग उठ गई है। कल जेकर विरोधी धिर इन्हां सियासतदानां दी जिन्हां दी पुछ पड़ताल हो रही है उन्हां नूं लैके कहदा नारको टैस्ट होना ते फिर की कीता जावेगा। बॉम्बे आले पासे फिल्मी अदाकार है जिन्हां दी फिल्म आउणी सी तां उस वेले गुरमीत राम रहीम दी फिल्म भी चलनी सी तां दोनां दे विच उस अदाकार दी फिल्म नूं लैके काम रोकना पिया। जेकर ओहदे नारको टैस्ट दी गल हुंदी है ते नाल से सुखबीर सिंह बादल उन्हां दा नाम भी कई बार जुड़दा, बहुत वड्डियां अखबारां ने मोरले पेज ते इह खबरां छापियां दो हफ्ते पहले लगातार रिपोर्ट दे तौर ते। ਹੁਣ ਲੱਗਦਾ ਇਹੀ ਹੈ ਕਿ ਇਸ ਮਾਮਲੇ ਤੇ SIT ਨਵੀਂ ਬਣਾਈ ਹੈ ਜਾਦਵ ਹੁਣਾ ਵਾਲੀ, ਉਹਨਾਂ ਨੇ ਆਪਣਾ ਕੰਮ ਕਰਨਾ। ਜੇਕਰ ਉਹ ਪੁੱਛਗਿੱਛ ਨਾ ਕਰਨਗੇ ਤਾਂ ਦੋਸ਼ ਉਹਨਾਂ ਤੇ ਵੀ ਇਹ ਲੱਗਣੇ ਪਈ ਇਹਦਾ ਚੁੱਪ ਕਰਕੇ ਬੈਠ ਕੇ ਅਸੀਂ ਕਿਹਾ ਸੀ ਮਾਮਲਾ ਲਟਕਦਾ। ਇਹ ਮਾਮਲਾ ਹੁਣ ਵੀ ਲਟਕਦਾ ਹੀ ਲੱਗਦਾ ਪਰ ਇੱਕ ਤਰੀਕੇ ਦੇ ਨਾਲ ਲਟਕਾਇਆ ਜਾ ਰਿਹਾ ਜਾਪਦਾ। ਪ੍ਰਕਾਸ਼ ਸਿੰਘ ਬਾਦਲ ਹੁਣਾਂ ਕੋਲ ਪੁੱਛ ਪੜਤਾਲ ਹੋ ਗਈ ਹੈ, ਨਾ ਕਿਸੇ ਨੂੰ ਪਤਾ ਕਿ ਪੁੱਛਿਆ ਨਾ ਕਿਸੇ ਨੂੰ ਇਹ ਪਤਾ ਲੱਗਣਾ ਕੀ ਗੱਲ ਹੋਈ ਆ। ਪਰ ਇੰਨਾ ਜ਼ਰੂਰ ਹੈ ਕਿ ਸਰਕਾਰ ਨੇ ਆਪਣੇ ਵੱਲੋਂ ਜੋ SIT ਬਣਾਈ ਹੈ ਉਹਨੇ ਆਪਣਾ ਇੱਕ ਕੰਮ ਅੱਜ ਹੋਰ ਪੂਰਾ ਕਰ ਦਿੱਤਾ। ਰਿਪੋਰਟ ਦੇ 2 ਪੇਜ 4 ਪੇਜ ਹੋਰ ਜੋੜ ਦਿੱਤੇ ਜਾਣਗੇ। ਜਦੋਂ ਸਰਕਾਰੀ ਤੌਰ ਤੇ ਚਲਾਨ ਜਮ੍ਹਾਂ ਕਰਾਉਣਾ ਤੇ ਫਿਰ ਉਹਦੇ ਵਿੱਚ ਲਿਖਿਆ ਹੋਣਾ ਕਿ ਪ੍ਰਕਾਸ਼ ਸਿੰਘ ਬਾਦਲ ਹੁਣਾਂ ਕੋਲ ਪੁੱਛ ਪੜਤਾਲ ਕੀਤੀ ਹੈ। ਹਾਲਾਂਕਿ ਜਵਾਬ ਬੜੇ ਤਰੀਕੀ ਤਰੀਕੇ ਨਾਲ ਦਿੱਤੇ ਹੋਣੇ ਹੈ, ਇਸ ਕਰਕੇ ਕਿਉਂਕਿ ਜਿਨ੍ਹਾਂ ਦਿਨਾਂ ਵਿਚ ਪ੍ਰਕਾਸ਼ ਸਿੰਘ ਬਾਦਲ ਹੁਣਾਂ ਦੀ ਸਰਕਾਰ ਸੀ ਤੇ ਕਿਸੇ ਵੇਲੇ ਇਹੀ ਜਿਹੜੇ ਪੁੱਛ ਪੜਤਾਲ ਕਰਨ ਵਾਲੇ ਡਿਊਟੀ ਕਰਤਾ ਨੇ ਉਹ ਵੀ ਅਹੁਦੇ ਵਿਚ ਹੀ ਹੁੰਦੇ ਸੀ। ਜਾਂਚ ਪੜਤਾਲ ਹੋਈ ਹੋਣੀ ਵੱਖਰੀ ਗੱਲ ਹੈ, ਨਜ਼ਦੀਕੀਆਂ ਵੀ ਬਹੁਤ ਜ਼ਿਆਦਾ ਸੀ ਕਿਸੇ ਵੇਲੇ। ਸੋ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਚ ਕੀ ਨਿਕਲਦਾ, ਪਰ ਇੰਨਾ ਜ਼ਰੂਰ ਅੱਜ ਸਿੱਟ ਨੇ ਆਪਣੀ ਕਾਰਵਾਈ ਪੂਰੀ ਕਰ ਲਈ ਹੈ। ਆਪਣੇ ਇਕ ਸਰੋਤੇ ਉਹਨਾਂ ਦਾ ਮੈਸੇਜ ਆਇਆ ਜੀ, ਕਹਿੰਦੇ ਬਾਦਲ ਸਾਹਿਬ ਤਾਂ ਸੁਖਬੀਰ ਨੂੰ ਨੀ ਕੁਛ ਦੱਸਦੇ ਹੋਣੇ ਸੱਚ, SIT ਨੂੰ ਕਿੱਥੇ ਦੱਸਣਗੇ। ਕਈ ਵਾਰੀ ਤਾਂ ਬਾਦਲ ਸਾਹਿਬ ਨੂੰ ਆਪ ਨੂੰ ਵੀ ਨੀ ਪਤਾ ਹੁੰਦਾ ਵੀ ਸੱਚ ਦੱਸਣਾ ਕਿ ਨਹੀਂ ਜਾਂ ਕੀ ਸੱਚ। ਚਲੋ, ਸੋਨੀਆ ਤੇ ਰਾਹੁਲ ਗਾਂਧੀ ਦੀ ਅਗਵਾਈ ਚ ਹੁਣ ਪੰਜਾਬ ਕਾਂਗਰਸ ਕਹਿੰਦੇ ਸਾਰਾ ਕੁਛ ਕਰੂ ਹੈ, ਵਿਧਾਨ ਸਭਾ ਚੋਣਾਂ ਲੜੂਗੇ, ਮਤਲਬ ਜਿੱਤਣ ਜੁੱਤਣ ਦੀ ਕੋਈ ਵਿਉਂਤ ਨੀ। ਦੇਖੋ ਇਸ ਵਾਰ ਪੰਜਾਬ ਦੀ ਸਿਆਸਤ 2022 ਹੁਣ ਵੋਟਾਂ ਦੇ ਦਿਨ ਜਿੱਦਾਂ ਜਿੱਦਾਂ ਨਜ਼ਦੀਕ ਆ ਰਹੇ ਤਿਆਰੀਆਂ ਕੀਤੀਆਂ ਜਾ ਰਹੀਆਂ। ਅੱਜ ਬੜੇ ਕਮਾਲ ਦੀ ਗੱਲ ਕੀਤੀ ਹੈ ਇਹ ਮਲਿਕਾਰਜਨ ਖੜਗੇ ਹੋਣਾ ਨੇ ਸਪਸ਼ਟ ਕਰ ਦਿੱਤਾ ਕਿ ਪੰਜਾਬ ਵਿਚ ਜਿਹੜੀ ਚੋਣ ਹੈ ਉਹ ਜਾਂ ਤਾਂ ਸੋਨੀਆ ਗਾਂਧੀ ਦੀ ਅਗਵਾਈ ਵਿਚ ਲੜੀ ਜਾਏਗੀ ਜਾਂ ਫਿਰ ਰਾਹੁਲ ਗਾਂਧੀ ਹੋਣਾਂ ਦੀ ਅਗਵਾਈ ਵਿਚ ਲੜੀ ਜਾਏਗੀ। ਸੋਨੀਆ ਗਾਂਧੀ ਹੋਣੀ ਸਰੀਰਕ ਤੌਰ ਤੇ ਪੂਰੀ ਤਰ੍ਹਾਂ ਤੰਦਰੁਸਤ ਨਹੀਂਗੇ ਤੇ ਉਹਨਾਂ ਦੀ ਗੇੜੀ ਹੋ ਸਕਦਾ ਪੰਜਾਬ ਘੱਟ ਲੱਗੇ, ਕਿਉਂਕਿ ਬਾਕੀ ਸੂਬਿਆਂ ਵਿਚ ਵੀ ਜਦੋਂ 5 ਸੂਬਿਆਂ ਚ ਚੋਣਾਂ ਲੰਘ ਕੇ ਗਈਆਂ ਉਥੇ ਵੀ ਚੋਣ ਪ੍ਰਚਾਰ ਕਰਨ ਲਈ ਬਹੁਤਾ ਉਹ ਨੀ ਗਏ ਤੇ ਰਾਹੁਲ ਗਾਂਧੀ ਹੀ ਜਾਂਦੇ ਰਹੇ। ਹੁਣ ਇਹਦਾ ਮਤਲਬ ਹੈ ਕਿ ਰਾਹੁਲ ਗਾਂਧੀ ਪੰਜਾਬ ਦੀ ਵਾਗਡੋਰ ਨਵੇਂ ਸਿਰੋਂ ਸਾਂਭਣਗੇ। ਦੂਸਰੇ ਪਾਸੇ ਜਿਹੜੀ ਸਭ ਤੋਂ ਵੱਡੀ ਗੱਲ ਹੈ, ਇਹ ਗੱਲ ਤਾਂ ਸਾਹਿਬ ਜੀ ਕਹਿ ਦਿੱਤੀ ਗਈ ਹੈ ਕਿ ਪੰਜਾਬ ਦੇ ਵਿਚ ਚੋਣਾਂ ਹੁਣ ਕਾਂਗਰਸ ਸਰਕਾਰ ਅਗਵਾਈ ਕਰੇਗੀ। ਇਹ ਕਹਿਣ ਦੀ ਲੋੜ ਕਿਉਂ ਪੈ ਗਈ? ਕਿਉਂਕਿ ਪੰਜਾਬ ਦੇ ਵਿਚ ਆਪਣਾ ਹੀ ਕਾਟੋ ਕਲੇਸ਼ ਚੱਲ ਰਿਹਾ, ਅਜੇ ਤੱਕ ਉਸ ਮਾਮਲੇ ਤੇ ਕੁਛ ਵੀ ਸਪਸ਼ਟ ਨਹੀਂ ਹੋ ਰਿਹਾ। ਹੁਣ ਜਿਹੜੀ ਚੋਣ ਰਣਨੀਤੀ ਵੀ ਬਣਾਉਣੀ ਹੈ, ਏਦਾਂ ਲੱਗਦਾ ਕਿ ਜਿਹੜੇ ਕੈਪਟਨ ਅਮਰਿੰਦਰ ਸਿੰਘ ਹੈ ਜੇਕਰ ਉਹ ਚੋਣ ਪ੍ਰਚਾਰ ਦੇ ਵਿਚ ਹਿੱਸਾ ਲੈਂਦੇ ਆ ਜਾਂ ਉਹਦੇ ਵਿਚ ਹੁਣ ਸਟਾਰ ਲਿਸਟ ਜਾਰੀ ਕਰਨੀ ਹੈ, ਸਟਾਰ ਲਿਸਟਾਂ ਦੇ ਦੌਰਾਨ ਕਿਹੜੇ ਬੰਦੇ ਮੋਰੀ ਰੱਖੇ ਜਾਣਗੇ ਕਿਹੜੇ ਨਹੀਂ, ਜੇਕਰ ਆਪਣੇ ਆਧਾਰ ਤੇ ਫੈਸਲਾ ਲੈਂਦੇ ਆ ਤੇ ਫਿਰ ਸਾਰਾ ਕੁਝ ਇਹਨਾਂ ਤੇ ਸਿਮਟ ਕੇ ਰਹਿ ਜਾਣਾ। 19-21 ਜੇਕਰ ਹੁੰਦੀ ਹੈ ਤਾਂ ਫਿਰ ਸਾਰਾ ਦੋਸ਼ ਵੀ ਇਹਨਾਂ ਤੇ ਆ ਜਾਣਾ। ਮੈਨੂੰ ਲੱਗਦਾ ਕੱਲ ਦੀ ਜਾਂ ਅੱਜ ਦੀ ਹਾਈ ਕਮਾਂਡ ਦੇ ਨਾਲ ਜਦੋਂ ਇਹਨਾਂ ਦੀ ਮੁਲਾਕਾਤ ਹੋਈ ਹੈ ਉਥੋਂ ਬਹੁਤ ਕੁਝ ਬਦਲਿਆ ਹੋਣਾ, ਕਿਉਂਕਿ ਹਾਈ ਕਮਾਂਡ ਵੀ ਚਾਹੁੰਦੀ ਨੀ ਕਿ ਪੰਜਾਬ ਦੇ ਕੁਛ ਚਿਹਰੇ ਅਜਿਹੇ ਜਿਹੜੇ ਲੰਬੇ ਸਮੇਂ ਤੋਂ ਨਾਲ ਚੱਲਦੇ ਆ ਉਹਨਾਂ ਨੂੰ ਨਾਰਾਜ਼ ਕੀਤਾ ਜਾਵੇ, ਨਾ ਹੀ ਉਹ ਨਾਰਾਜ਼ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਕਰਨਾ ਚਾਹੁੰਦੇ ਆ। ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਸਿੱਧੀ ਜ਼ਿੰਮੇਵਾਰੀ ਦੇ ਕੇ, ਕਿਉਂਕਿ ਹੋ ਸਕਦਾ ਕਿ ਉਹ ਚਿਹਰੇ ਟੁੱਟ ਜਾਣ, ਉਹਨਾਂ ਨੂੰ ਵੀ ਨਾਲ ਜੋੜ ਕੇ ਰੱਖਣਾ ਚਾਹੁੰਦੇ ਆ। ਇਸ ਕਰਕੇ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਨੇ ਆਪਣੇ ਹੱਥਾਂ ਦੇ ਵਿਚ ਕਮਾਨ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਵੈਸੇ ਸੋਨੀਆ ਗਾਂਧੀ ਦਾ ਨਾਮ ਹੀ ਹੈ, ਸਿਰਫ ਸਾਰਾ ਕੁਝ ਰਾਹੁਲ ਗਾਂਧੀ ਨੇ ਕਰਨਾ। ਹੁਣ ਰਾਹੁਲ ਗਾਂਧੀ ਦੀ ਰਾਜਨੀਤੀ, ਰਾਹੁਲ ਗਾਂਧੀ ਦੀ ਸਿਆਸਤ ਤੋਂ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਉਹਨਾਂ ਸੂਬਿਆਂ ਵਿਚ ਜਿਸ ਸਮੇਂ ਚੋਣ ਪ੍ਰਚਾਰ ਕਰਨ ਜਾਣਾ ਹੁੰਦਾ ਤੇ ਉਹ ਕਾਲਜ ਵਿਚ ਲੈਕਚਰ ਦੇ ਰਹੇ ਹੁੰਦੇ ਆ, ਜਦੋਂ ਚੋਣ ਪ੍ਰਚਾਰ ਕਰਨ ਲਈ ਰੈਲੀਆਂ ਕਰਨੀਆਂ ਤੇ ਉਹ ਸਮੁੰਦਰ ਦੇ ਵਿਚ ਜਾ ਕੇ ਮਛੇਰਿਆਂ ਦੇ ਨਾਲ ਮੱਛੀਆਂ ਫੜਦੇ ਨਜ਼ਰ ਆਉਂਦੇ ਆ।
ਪੰਜਾਬ ਦੇ ਵਿਚ ਜੇਕਰ ਹੁਣ ਚੋਣ ਪ੍ਰਚਾਰ ਕਰਨ ਵਾਲੇ ਕਿੱਧਰ ਜਾਣਾ ਉਹਨਾਂ ਦਾ ਇਹ ਨੀ ਪਤਾ, ਪਰ ਇੰਨਾ ਜ਼ਰੂਰ ਹੈ ਮਲਿਕਾ ਅਰੁਣ ਖੜਗੇ ਹੁਣਾਂ ਨੇ ਅੱਜ ਮੋਹਰ ਲਗਾ ਦਿੱਤੀ ਹੈ ਕਿ ਪੰਜਾਬ ਦੇ ਵਿਚ ਜੋ ਕੁਛ ਵੀ ਹੋਏਗਾ ਇਹ ਦੋ ਬੰਦਿਆਂ ਦੀ ਦੇਖ ਰੇਖ ਹੇਠ ਹੋਏਗਾ, ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਦੀ। ਜੀ ਤੇ ਪਟਿਆਲੇ ਵਾਲੇ ਆਮੋ ਸਾਹਮਣੇ ਹੋਏ ਫਿਰਦੇ ਜੀ ਹੁਣ ਦੋਵੇਂ, ਪਟਿਆਲੇ ਵਾਲਿਆਂ ਨੇ ਹੁਣ ਕਰਨਾ ਕੀ ਹੈ, ਕੰਮ ਹੀ ਇਹ ਬਚਿਆ ਹੁਣ ਤਾਂ। ਦੇਖੋ ਵਿਵਾਦ ਦੋਹਾਂ ਦਾ ਇੰਨਾ ਵੱਧ ਗਿਆ ਕਿ ਨਵਜੋਤ ਸਿੰਘ ਸਿੱਧੂ ਦੀ ਚੁੱਪ ਇਹ ਦੱਸਦੀ ਪਈ ਹੈ ਕਿ ਕੁਛ ਨਾ ਕੁਛ ਸਿਆਸੀ ਧਮਾਕਾ ਕੁਛ ਕੁ ਦਿਨਾਂ ਵਿਚ ਹੋ ਸਕਦਾ। ਕੈਪਟਨ ਅਮਰਿੰਦਰ ਸਿੰਘ ਹੁਣਾਂ ਨੇ ਅੱਜ ਇਹ ਸਪਸ਼ਟ ਕਰ ਦਿੱਤਾ ਕਿ ਪੰਜਾਬ ਦੇ ਵਿਚ ਕੋਈ ਵੀ ਉਪ ਮੁੱਖ ਮੰਤਰੀ ਨਹੀਂ ਲਗਾਇਆ ਜਾਵੇਗਾ। ਇਹ ਤਾਂ ਕੈਪਟਨ ਅਮਰਿੰਦਰ ਸਿੰਘ ਹੁਣਾਂ ਨੇ ਆਪਣੀ ਪਾਈ ਦਿੱਤੀ ਹੈ। ਦੋ ਤਿੰਨ ਦਿਨਾਂ ਤੋਂ ਮੀਡੀਆ ਦੇ ਜ਼ਿਆਦਾਤਰ ਹਿੱਸੇ ਕੁਛ ਕੁ ਪੱਤਰਕਾਰਾਂ ਨੇ ਅਜਿਹੀਆਂ ਖ਼ਬਰਾਂ ਛਾਪੀਆਂ ਕਿ ਨਵਜੋਤ ਸਿੰਘ ਸਿੱਧੂ ਹੋ ਸਕਦਾ ਉਪ ਮੁੱਖ ਮੰਤਰੀ ਬਣ ਜਾਣ, ਉਹ ਆਪਣੇ ਕੋਲ ਲੱਗੇ ਆ। ਨਵਜੋਤ ਸਿੰਘ ਸਿੱਧੂ ਦਾ ਅਜੇ ਤੱਕ ਇਸ ਮਾਮਲੇ ਤੇ ਕਿਸੇ ਨੇ ਵੀ ਪੁੱਛਿਆ ਨੀ। ਹਾਂ, ਆ ਦੋ ਕੁ ਦਿਨਾਂ ਤੋਂ ਨਵਜੋਤ ਸਿੰਘ ਸਿੱਧੂ ਨੇ ਜਿਹੜੀਆਂ ਸਿਆਸੀ ਸਰਗਰਮੀਆਂ ਆਪਣੀਆਂ ਤੇਜ਼ ਕੀਤੀਆਂ, ਨਵਜੋਤ ਸਿੰਘ ਸਿੱਧੂ ਨੇ ਜਿਸ ਤਰ੍ਹਾਂ ਵੱਖ ਵੱਖ ਚੈਨਲਾਂ ਨੂੰ ਇੰਟਰਵਿਊ ਦਿੱਤੀ ਹੈ, ਉਹਨਾਂ ਵਿਚ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਮੈਂ ਤਾਂ ਕਦੀ ਉਪ ਮੁੱਖ ਮੰਤਰੀ ਦਾ ਕਿਹਾ ਹੀ ਨਹੀਂ। ਹਾਲਾਂਕਿ ਅੱਜ ਵੀ ਇਹ ਗੱਲ ਫਿਰ ਦੁਬਾਰਾ ਚੱਲੀ ਹੈ ਕਿ ਨਵਜੋਤ ਸਿੰਘ ਸਿੱਧੂ ਜੇਕਰ ਕੋਈ ਅਹੁਦਾ ਮੰਗਦੇ ਆ ਦੁਬਾਰਾ ਤਾਂ ਉਹਨਾਂ ਨੂੰ ਦਿੱਤਾ ਜਾ ਸਕਦਾ। ਇਹ ਉਪ ਮੁੱਖ ਮੰਤਰੀ ਦੀ ਗੱਲ ਨੀ ਕੀਤੀ, ਸਿਰਫ ਕੋਈ ਮੰਤਰੀ ਦਾ ਅਹੁਦਾ ਜੇਕਰ ਉਹ ਮੰਗਦੇ ਆ। ਨਵਜੋਤ ਸਿੰਘ ਸਿੱਧੂ ਆਪਣੇ ਮੂੰਹੋਂ ਅਜੇ ਤੱਕ ਕੁਛ ਵੀ, ਮੈਨੂੰ ਨਿੱਜੀ ਤੌਰ ਤੇ ਲੱਗਦਾ ਕਿ ਅਜੇ ਤੱਕ ਉਹਨਾਂ ਨੇ ਕੋਈ ਏਦਾਂ ਦੀ ਗੱਲ ਨੀ ਕੀਤੀ ਕਿ ਮੈਨੂੰ ਆਹ ਅਹੁਦਾ ਦਿੱਤਾ ਜਾਵੇ, ਪਰ ਇਹ ਵੀ ਨੀ ਕਿਹਾ ਕਿ ਜਿਹੜਾ ਰੂਪ ਦੇ ਵਿਚ ਮੰਗਦੇ ਇਹ ਵੀ ਨੀ ਹੋਣਗੇ ਨਾ, ਉਹ ਤਾਂ ਅੰਦਰ ਖਾਤੇ ਮੰਗਦੇ ਹੁੰਦੇ ਅਗਲੇ, ਜਾਂ ਇਹ ਜਿਹਾ ਦੋਨੋ ਵੱਟਾ ਜਿਹਾ ਬਣ ਕੇ ਬਹਿ ਜੇ ਵੀ ਜੇ ਚੱਜ ਦਾ ਮਿਲ ਗਿਆ ਤਾਂ ਹਾਂ, ਨਹੀਂ ਤਾਂ ਸਿਰ ਹੀ ਘੁਮਾਉਣਾ। ਦੇਖੋ ਸਾਹਿਬ ਜੀ, ਨਵਜੋਤ ਸਿੰਘ ਸਿੱਧੂ ਦੀਆਂ ਜਿਹੜੀਆਂ ਇੰਟਰਵਿਊ ਆ ਉਹਨਾਂ ਦੇ ਕੁਛ ਅੰਸ਼ ਜੇਕਰ ਦੇਖੀਏ, ਉਹਨਾਂ ਵਿਚ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਉਹ ਬੜੇ ਧਿਆਨ ਮੰਗਦੀਆਂ। ਸਾਰਾ ਕੁਛ ਕਹਿੰਦੇ ਹਾਈ ਕਮਾਂਡ ਤੈਅ ਕਰਦੀ ਹੈ ਤੇ ਹਾਈ ਕਮਾਂਡ ਹੀ ਤੈਅ ਕਰੇਗੀ, ਤਾਂ ਕੈਪਟਨ ਅਮਰਿੰਦਰ ਕੌਣ ਹੁੰਦੇ ਆ ਫੈਸਲੇ ਦੇਣ ਵਾਲੇ, ਇੱਥੋਂ ਪਤਾ ਲੱਗਦਾ। ਹੁਣ ਕੈਪਟਨ ਅਮਰਿੰਦਰ ਸਿੰਘ ਇੱਕ ਪਾਸੇ ਕਹਿੰਦੇ ਆ ਕਿ ਅਹੁਦਾ ਆਹ ਨਹੀਂ ਦਿੱਤਾ ਜਾ ਸਕਦਾ, ਉਹ ਉਪ ਮੁੱਖ ਮੰਤਰੀ ਬਣਾਉਣ ਲਈ ਤਿਆਰ ਨਹੀਂ ਗੇ, ਇਹ ਸਿੱਧੇ ਤੌਰ ਤੇ ਗੱਲ ਉਹਨਾਂ ਦੇ ਨਾਲ ਜੁੜਦੀ ਹੈ ਕਿ ਇਸ ਤਰ੍ਹਾਂ ਫਿਰ ਕਿਉਂ, ਇਹਦਾ ਮਤਲਬ ਹੈ ਪੰਜਾਬ ਦੇ ਵਿਚ ਵੱਡੇ ਪੱਧਰ ਤੇ ਕਾਟੂ ਕਲੇਸ਼ ਵਧਿਆ, ਲੰਬੇ ਸਮੇਂ ਤੋਂ ਵਧਿਆ ਪਿਆ, ਪਰ ਹੁਣ ਜਿਹੜਾ ਇੱਕ ਪਾਸੇ ਏਕਾ ਹੋ ਰਿਹਾ ਉਹ ਸਾਰੇ ਮੰਤਰੀ ਰਾਜ ਸਭਾ ਮੈਂਬਰ ਜਿਨ੍ਹਾਂ ਨੇ ਇਕੱਠੇ ਹੋ ਕੇ ਦੁੱਧ ਵਾਂਗੂ ਅਵਾਲਾ ਮਾਰਿਆ ਸੀ ਇੱਕ ਸਮੇਂ ਰਾਜਨੀਤੀ ਵਿਚ। ਸੁਖਜਿੰਦਰ ਸਿੰਘ ਰੰਧਾਵਾ ਇਕੱਠੇ ਹੋ ਗਏ, ਚੰਨੀ ਹੁਣੀ ਕਾਂਗਰਸ ਮੂਹਰਿਓ ਲਾ ਕੇ ਉਹ ਇਕੱਠੇ ਹੋ ਗਏ, ਪ੍ਰਗਟ ਸਿੰਘ ਉਹਨਾਂ ਦੇ ਨਾਲ ਮੁਲਾਕਾਤ ਹੋਈ, ਤਿੰਨ ਤਾਂ ਚਿਹਰੇ ਇਹ ਸੀਗੇ, ਪ੍ਰਤਾਪ ਸਿੰਘ ਬਾਜਵਾ ਫਿਰ ਰਲਦੇ ਗਏ ਨਾਲ, ਫਤਿਹ ਜੰਗ ਹੋਣਾ ਦੀ ਤਾਂ ਵਿਚ ਬਿਆਨ ਆਉਣ ਲੱਗ ਪਏ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ। ਹੁਣ ਇਹ ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਹੋਈਆਂ ਉਸ ਤੋਂ ਬਾਅਦ ਕੁੱਲ ਮਿਲਾ ਕੇ ਦਿੱਲੀ ਵਾਲੇ ਪਾਸੇ ਜਦੋਂ ਗੱਲ ਪਹੁੰਚਦੀ ਹੈ ਤੇ ਉਥੋਂ ਗੇਂਦ ਇੱਕ ਦੂਜੇ ਦੇ ਪਾਲੇ ਵਿਚ ਜਿਸ ਤਰ੍ਹਾਂ ਸਿੱਟਣ ਦੀ ਕੋਸ਼ਿਸ਼ ਕੀਤੀ ਗਈ, ਤੁਸੀਂ ਹੈਰਾਨੀ ਦੀ ਗੱਲ ਦੇਖੋ ਅੱਜ ਵੀ ਇਹੀ ਗੱਲ ਕਹੀ ਗਈ ਹੈ ਕਿ ਪੰਜਾਬ ਦੇ ਜਿਹੜੇ ਵਿਧਾਇਕ ਨਾਰਾਜ਼ ਹੈ ਸਭ ਤੋਂ ਪਹਿਲਾਂ ਉਹਨਾਂ ਨੂੰ ਮਨਾਉਣ ਦਾ ਕੰਮ ਤੇਜ਼ੀ ਨਾਲ ਕਰਨਾ ਚਾਹੀਦਾ ਤਾਂ ਕਿ ਚੋਣਾਂ ਤੋਂ ਪਹਿਲਾਂ ਸਾਰੇ ਖੁਸ਼ ਹੋ ਜਾਣ ਤੇ ਕਿਸੇ ਨੂੰ ਵੀ ਔਖੀ ਸਥਿਤੀ ਦਾ ਸਾਹਮਣਾ ਨਾ ਕਰਨਾ ਪਵੇ। ਹੁਣ ਇਹ ਗੱਲ ਜੇਕਰ ਕੇਂਦਰ ਹਾਈ ਕਮਾਂਡ ਨੇ ਕਹਿ ਦਿੱਤੀ ਹੈ, ਇਹਦਾ ਮਤਲਬ ਹੈ ਜਿਹੜੇ 4-5 ਦਿਨ ਤੋਂ ਇਹ ਬਿਆਨ ਦਿੱਤੇ ਜਾ ਰਹੇ ਸੀ ਉਹ ਅੰਮ੍ਰਿਤਸਰ ਵਾਲੇ ਪਾਸੇ ਵੇਰਕਾ ਹੋਣਾ ਵੱਲੋਂ ਜਾਂ ਹੋਰ ਵੀ ਕਈ ਮੰਤਰੀ ਹੈ, ਸਾਧੂ ਸਿੰਘ ਧਰਮਸੋਤ ਵੀ, ਹੋਰ ਵੀ ਕਈ ਹੈ, ਸਾਡੀ ਪਾਰਟੀ ਵੀ ਤਾਂ ਸਾਰਾ ਕੁਛ ਠੀਕ ਚੱਲਦੇ ਹੈ, ਕੁਛ ਵੀ ਏਦਾਂ ਦਾ ਨਹੀਂ ਗਾ, ਮੁੱਖ ਮੰਤਰੀ ਤਾਂ ਸਾਰਾ ਕੁਛ ਸਹੀ ਤਰੀਕੇ ਨਾਲ ਫੈਸਲੇ ਲੈ ਰਿਹਾ। ਫਿਰ ਹਾਈ ਕਮਾਂਡ ਦੇ ਕੋਲ ਅੱਜ ਜੋ ਇਹ ਗੱਲ ਪਹੁੰਚੀ ਹੈ, ਇੱਥੋਂ ਇੱਕ ਚੀਜ਼ ਹੋਰ ਨਿਕਲਦੀ ਹੈ, ਹਾਈ ਕਮਾਂਡ ਵੀ ਕੈਪਟਨ ਅਮਰਿੰਦਰ ਸਿੰਘ, ਹਾਈ ਕਮਾਂਡ ਸਾਰੀ ਵੀ ਹੋ ਸਕਦਾ, ਹਾਈ ਕਮਾਂਡ ਜਿਹੜੀ ਕਮੇਟੀ ਹੈ ਉਹਦੇ ਕੁਛ ਕੁ ਮੈਂਬਰ ਉਹ ਵੀ ਕੈਪਟਨ ਅਮਰਿੰਦਰ ਸਿੰਘ ਹੁਣਾਂ ਦੇ ਨਾਲ ਸਹਿਮਤ ਨਾ ਹੋਣ, ਕਿਉਂਕਿ ਬਹੁਤ ਵੱਡੀ ਗੱਲ ਹੈ। 90 ਮਿੰਟ ਤੱਕ ਮੁਲਾਕਾਤ ਚੱਲਦੀ ਹੈ, 90 ਮਿੰਟ ਵਿਚ ਇਹ ਸਾਰੀਆਂ ਗੱਲਾਂ ਕਹਿਣੀਆਂ ਕਿ ਨਾਰਾਜ਼ ਵਿਧਾਇਕਾਂ ਨੂੰ ਸਭ ਤੋਂ ਪਹਿਲਾਂ ਮਨਾਉਣਾ ਜ਼ਰੂਰੀ ਹੈ। ਤੁਸੀਂ ਪਹਿਲਾਂ 4-5 ਦਿਨ ਪਹਿਲਾਂ ਚੱਲ ਜਾਓ, ਕੈਪਟਨ ਅਮਰਿੰਦਰ ਸਿੰਘ ਘਰ ਘਰ ਬੁਲਾ ਕੇ ਉਹਨਾਂ ਨੂੰ ਸਮਾਂ ਦਿੱਤਾ ਗਿਆ ਇਹ ਇੱਕ ਇੱਕ ਨੂੰ ਮਿਲਣੇ ਦਾ, ਉਹਨਾਂ ਦੇ ਨਾਲ ਗੱਲਾਂ ਕੀਤੀਆਂ ਗਈਆਂ, ਕਈਆਂ ਨੂੰ ਇਹ ਕਹਿਤਾ ਹੋਣਾ ਕਿ ਆਹ ਚੱਕੋ ਜੀ ਇੰਨੀ ਕੁ ਗ੍ਰਾਂਟ ਆ ਤੁਹਾਡੇ ਮਸਲੇ ਹੱਲ ਹੁੰਦੇ ਆ, ਤੁਸੀਂ ਆਹ ਕਰ ਲਓ, ਹਰ ਇੱਕ ਬੰਦੇ ਨੇ ਆਪਣੀ ਸਮੱਸਿਆ ਦੱਸੀ ਹੋਣੀ ਹੈ। 2 ਦਿਨ ਤੋਂ ਜੇਕਰ ਦਿੱਲੀ ਬੈਠਿਆ ਤੇ ਇਹਦਾ ਮਤਲਬ ਹੈ ਜਾਂ ਤਾਂ ਹੁਣ ਇਹਨਾਂ ਨੇ ਇਹੀ ਕੰਮ ਜੁਗਾੜ ਲਾ ਕੇ ਆਉਣਾ ਕਿ ਕੰਮ ਪੂਰੀ ਤਰ੍ਹਾਂ ਦਰੁਸਤ ਕਰਕੇ ਆਈਏ ਤਾਂ ਕਿ ਚੋਣਾਂ ਵਿਚ ਸਮੱਸਿਆ ਆਵੇ ਨਾ ਕਿਸੇ ਤਰ੍ਹਾਂ ਦੀ। ਪਰ ਨਾਬ ਜੀ ਇੱਥੋਂ ਵੀ ਨਿਕਲਦਾ ਜਿੱਦਾਂ SIT ਪੁੱਛ ਪੜਤਾਲ ਕਰਕੇ ਵਾਪਸ ਚਲ ਗਈ ਹੈ ਨਾ, ਇੱਥੇ ਵੀ ਇਹੀ ਹੈ, ਦਿੱਲੀ ਗਏ ਜ਼ਰੂਰ ਹੈ, ਗੱਲਬਾਤ ਕਰਕੇ ਵਾਪਸ ਆ ਜਾਣਾ, ਮਸਲੇ ਦਾ ਹੱਲ ਨਹੀਂ ਹੋਣਾ। ਸੁਨੀਲ ਜਾਖੜ ਹੈ, 10 ਹੋਰ ਮੰਤਰੀ ਦੇ ਨਾਲ ਵਿਧਾਇਕ ਵੀ ਸੀਗੇ, ਇਹ ਸਾਰੇ ਇਕੱਲੇ ਇਕੱਲੇ ਗਏ ਆ। ਹਰੀਸ਼ ਰਾਵਤ ਉੱਥੇ ਜਿਨ੍ਹਾਂ ਨਾਲ ਗੱਲਬਾਤ ਕਰਨੀ ਆ, ਅਗਰਵਾਲ ਹੋਣੀ ਹੈ ਤੇ ਜਾਂ ਫਿਰ ਮਲਿਕਾ ਅਰਜੁਨ ਖੜਗੇ ਹੈ, ਇਹਨਾਂ ਸਾਰਿਆਂ ਨੇ ਜੇਕਰ ਗੱਲਬਾਤ ਕਰ ਵੀ ਲਈ ਤਾਂ ਵਿੱਚੋਂ ਨਿਕਲਣਾ ਬਹੁਤ ਕੁਛ ਹੈ ਨੀਗਾ। ਕਾਂਗਰਸ ਨੂੰ ਵੰਡਣ ਦਾ ਜਿਹੜਾ ਕੰਮ
ਕੀਤਾ ਗਿਆ ਕੁਛ ਕੁ ਵਿਧਾਇਕਾਂ ਵੱਲੋਂ ਕੁਛ ਕੁ ਮੰਤਰੀਆਂ ਵੱਲੋਂ ਉਹ ਏਦਾਂ ਹੀ ਚੱਲਦਾ ਰਹਿਣਾ ਚੋਣਾਂ ਵਿਚ ਪਾਰਟੀ ਲਈ ਬਹੁਤ ਵੱਡੀ ਸਮੱਸਿਆ ਖੜੀ ਹੋਣ ਵਾਲੀ ਹੈ ਨਜ਼ਰਾਂ ਸਾਰਿਆਂ ਦੀਆਂ ਦੋ ਬੰਦਿਆਂ ਤੇ ਟਿਕਣੀਆਂ ਹੋਣ ਇੱਕ ਹੈਗਾ ਨਵਜੋਤ ਸਿੰਘ ਸਿੱਧੂ ਤੇ ਦੂਸਰੇ ਕੈਪਟਨ ਅਮਰਿੰਦਰ ਸਿੰਘ ਕੈਪਟਨ ਅਮਰਿੰਦਰ ਸਿੰਘ ਨੇ ਘੇਸਣ ਮਾਰ ਕੇ ਫਿਰ ਬੈਠ ਜਾਣਾ ਕਿਉਂਕਿ ਉਨ੍ਹਾਂ ਨੇ ਆਪਣਾ ਕੰਮ ਕਰ ਲਿਆ ਹੁਣ ਸਾਰਾ ਗੇਮ ਸਿੱਟਿਆ ਹੈ ਹਾਈ ਕਮਾਂਡ ਦੇ ਪਾਲੇ ਚ ਕਿ ਭਾਈ ਤੁਸੀਂ ਫੈਸਲਾ ਕਰਨਾ ਤੇ ਹਾਈ ਕਮਾਂਡ ਹੁਣ ਕੀ ਫੈਸਲਾ ਕਰਦੀ ਹੈ ਇੱਕ ਦੋ ਦਿਨ ਹੋਰ ਇੰਤਜ਼ਾਰ ਕਰਦੇ ਆ ਪਰ ਨਵਜੋਤ ਸਿੰਘ ਸਿੱਧੂ ਦੇ ਉੱਪਰ ਸਾਰਿਆਂ ਦੀਆਂ ਨਜ਼ਰਾਂ ਟਿਕ ਜਾਣੀਆਂ ਇੱਕ ਗੱਲ ਇਹ ਵੀ ਹੈ ਹਨਾ ਜੀ ਹੁਣ ਚਲੋ ਕਾਂਗਰਸ ਨੂੰ ਬਾਹਰੋਂ ਜਿਹੜੇ ਵਿਰੋਧੀ ਹੈ ਉਹਨਾਂ ਤੋਂ ਕੋਈ ਖਤਰਾ ਨਹੀਂ ਆਪਦੇ ਵਾਲੀ ਜੜਾਂ ਚ ਤੇਲ ਦੇਣ ਦੇ ਵਾਸਤੇ ਬਹੁਤ ਹੈ ਇਹਨਾਂ ਕੋਲ ਇਹ ਗੱਲ ਬਿਲਕੁਲ ਦਰੁਸਤ ਹੈ ਕਿਉਂਕਿ ਕਾਂਗਰਸ ਵਿਚ ਇਸ ਵੇਲੇ ਆਪਸ ਵਿਚ ਹੀ ਬਹੁਤ ਕੰਮ ਖਰਾਬ ਹੋ ਗਿਆ ਤੁਸੀਂ ਪਿਛਲੇ ਸਮੇਂ ਥੋੜੀ ਜਿਹੀ 2007 ਦੇ ਲਾਗੇ ਛਾਗੇ ਜਾ ਕੇ ਜਦੋਂ ਕਿ ਪ੍ਰਤਾਪ ਸਿੰਘ ਬਾਜਵਾ ਦੇ ਰਿਸ਼ਤੇ ਕੈਪਟਨ ਅਮਰਿੰਦਰ ਸਿੰਘ ਨਾਲ ਬਹੁਤੇ ਖੜੇ ਰਹੇ ਨਹੀਂ ਗਏ ਇਹ ਇਤਿਹਾਸ ਵਿਚ ਦਰਜ ਹੈ ਚੀਜ਼ਾਂ ਇਹ ਕੈਪਟਨ ਅਮਰਿੰਦਰ ਸਿੰਘ ਹੁਣ ਜੋ ਮਰਜ਼ੀ ਕਹੀ ਜਾਣ ਭਾਵੇਂ ਪ੍ਰਤਾਪ ਸਿੰਘ ਬਾਜਵਾ ਨੇੜੇ ਹੈ ਪਰ ਦੇਖ ਲਿਓ ਕੁਛ ਕੁ ਬੰਦੇ ਅਜਿਹੇ ਇੱਕ ਹੋਰ ਗੱਲ ਹੈ ਸੁਨੈਬ ਜੀ ਇਨ੍ਹਾਂ ਕਾਟੋ ਕਲੇਸ਼ ਦੇ ਚੱਕਰਾਂ ਵਿਚ ਕਿਉਂਕਿ ਆਮ ਆਦਮੀ ਪਾਰਟੀ ਵੀ ਦੋਸ਼ ਲਗਾਉਣ ਲੱਗੀ ਹੈ ਕਾਂਗਰਸ ਵਿਚ ਆਪਣੇ ਕਲੇਸ਼ ਚੱਲਦਾ ਪਿਆ ਇਸ ਦਾ ਫਾਇਦਾ ਕਿਤੇ ਉਹ ਪਾਰਟੀ ਜਿਹਨੂੰ ਕਹਿ ਰਹੇ ਹੈ ਕਿ ਭਾਈ ਸਾਰਾ ਕੁਛ ਹੀ ਖਤਮ ਹੋ ਗਿਆ ਉਹ ਆਧਾਰ ਹੀ ਨੀ ਆਪਣਾ ਬਚਾ ਸਕੀ ਬੰਦੇ ਉਹਨਾਂ ਕੋਲ ਟੁੱਟ ਕੇ ਜਾ ਰਹੇ ਆ ਉਹ ਟਕਸਾਲੀ ਰਹੇ ਨੀ ਇਹ ਪਾਰਟੀ ਚੁੱਪ ਚਾਪ ਬੈਠੇ ਬੈਠੇ ਇਸ ਚੀਜ਼ ਦਾ ਫਾਇਦਾ ਚੁੱਕ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿਚ ਕਿਉਂਕਿ ਪਿਛਲੀ ਵਾਰ ਉਹ ਵਿਰੋਧੀ ਧਿਰ ਨਹੀਂ ਸੀ ਭਾਵੇਂ ਵੋਟਾਂ ਉਹਨਾਂ ਕੋਲ ਵੋਟ ਬੈਂਕ ਜ਼ਿਆਦਾ ਸੀ ਪਰ ਏਦਾਂ ਫਿਰ ਹੋ ਸਕਦਾ ਇਸ ਵਾਰ ਕਿ ਕੁਛ ਵੀ ਬਦਲ ਸਕਦਾ ਉਹ ਚੁੱਪ ਚਾਪ ਬੈਠੇ ਕੁਛ ਨਾ ਕੁਛ ਜੁਗਾੜ ਜ਼ਰੂਰ ਲਗਾਉਂਦੇ ਹੋਣਗੇ ਚੁੱਪ ਤਾਂ ਖੈਰ ਕੌਣ ਹੈ ਜੀ ਤੇ ਜੀ ਅਗਲੀ ਦੱਸਿਓ ਫਿਰ ਸਿਆਸੀ ਸਮੀਕਰਨ ਕੀ ਬਣਨਗੇ ਦੇਖੋ ਸਿਆਸੀ ਸਮੀਕਰਨ ਕੀ ਆਪਾਂ ਜਿਸ ਤਰ੍ਹਾਂ ਟੀਵੀ ਤੋਂ ਕਈ ਦਿਨਾਂ ਤੇ ਟੀਵੀ ਤੇ ਇੰਟਰਵਿਊ ਦੇਖ ਰਹੇ ਹਾਂ ਵੱਖ ਵੱਖ ਨੇਤਾਵਾਂ ਦੀਆਂ ਇੱਥੋਂ ਇਹ ਲੱਗਦਾ ਕਿ ਆਉਣ ਵਾਲਾ ਸਮਾਂ ਜਿਹੜਾ ਚੋਣਾਂ ਦਾ ਸੀਜ਼ਨ ਹੈ 2022 ਇਹ ਸੁਖਾਲਾ ਨਹੀਂ ਹੋਣਾ ਕਿਸੇ ਵੀ ਪਾਰਟੀ ਲਈ ਹਰ ਇੱਕ ਪਾਰਟੀ ਦੇ ਲਈ ਆਪਣੀਆਂ ਆਪਣੀਆਂ ਨਵੀਆਂ ਨਵੀਆਂ ਸਮੱਸਿਆ ਹੋਣੀਆਂ ਹਰ ਇੱਕ ਪਾਰਟੀ ਨੇ ਟਿਕਟ ਦੇਣ ਲੱਗੇ ਸੋਚ ਵਿਚਾਰ ਜ਼ਰੂਰ ਕਰਨਾ ਆਪਾਂ ਜੇਕਰ ਕਾਂਗਰਸ ਦੀ ਗੱਲ ਕਰ ਲਈਏ ਕਾਂਗਰਸ ਦਾ ਤਾਂ 2-4 ਮਹੀਨੇ ਅਜੇ ਤੱਕ ਇਸੇ ਗੱਲ ਚ ਨਿਕਲ ਜਾਣੇ ਆ ਕਿ ਧੜੇਬੰਦੀ ਬਣੀ ਹੈ ਇਹਨਾਂ ਨੂੰ ਇੱਕ ਥਾਂ ਤੇ ਇਕੱਠਾ ਕੀਤਾ ਜਾਵੇ ਜ਼ੋਰ ਸਾਰਾ ਇਹਨਾਂ ਤੇ ਹੀ ਲੱਗ ਜਾਣਾ ਕਿਉਂਕਿ ਜਦੋਂ ਟਿਕਟਾਂ ਦੇਣੀਆਂ ਉਦੋਂ ਜਿਹੜੇ ਉੱਚੀ ਬੋਲਦੇ ਆ ਇਹਨਾਂ ਦੇ ਕਈ ਟਿਕਟਾਂ ਲੈਣ ਦੇ ਲਈ ਸੁਰਨੀਵੇਂ ਹੋਣੇ ਆ ਤੇ ਕਈ ਅਜਿਹੇ ਹੋਣੇ ਆ ਜਿਹੜੇ ਦੱਬੀ ਬਾਅਦ ਚ ਬੋਲਦੇ ਆ ਇਹਨਾਂ ਨੇ ਕਹਿਣਾ ਕਿ ਅਸੀਂ ਦੇਖਿਓ ਵੀ ਛੱਡ ਕੇ ਚੱਲ ਜਾਣਾ ਕਿਉਂਕਿ ਮਾਮਲਾ ਟਿਕਟ ਦਾ ਆ ਜਾਣਾ ਇੱਥੇ ਵੀ ਬਹੁਤ ਵੱਡੀ ਸਮੱਸਿਆ ਦੇਖੋ ਸੂਬੇ ਚ ਹੋ ਕੀ ਰਿਹਾ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਬਸਪਾ ਦੇ ਨਾਲ ਜਦੋਂ ਦਾ ਗੱਠਜੋੜ ਹੋਇਆ ਉਸ ਤੋਂ ਬਾਅਦ ਪੰਜਾਬ ਵਿਚ ਰਾਜਨੀਤੀ ਇਸ ਤਰ੍ਹਾਂ ਲੱਗਦਾ ਕਿ ਨਵੇਂ ਸਿਰਿਓ ਸ਼ੁਰੂ ਹੋਣ ਦੀ ਸੰਭਾਵਨਾ ਹਾਲਾਂਕਿ ਪਾਰਟੀਆਂ ਦੋਨੀ ਉਹ ਆ ਜਿਨ੍ਹਾਂ ਨੂੰ ਵੋਟਾਂ ਲੰਬੇ ਸਮੇਂ ਤੋਂ ਘੱਟ ਮਿਲੀਆਂ 1996-97 ਤੋਂ ਬਾਅਦ ਇਕੱਠੇ ਹੋਏ ਆ ਸ਼੍ਰੋਮਣੀ ਅਕਾਲੀ ਦਲ ਦਾ ਆਧਾਰ ਭਾਵੇਂ ਥੋੜਾ ਜਿਹਾ ਹੇਠਾਂ ਗਿਆ ਪਰ ਉਹ ਆਧਾਰ ਪਾਉਣ ਦੇ ਲਈ ਚੰਗੀ ਤਰ੍ਹਾਂ ਕੋਸ਼ਿਸ਼ਾਂ ਕਰਨ ਵਿਚ ਜੁਟੇ ਹੋਏ ਆ ਨਵੀਆਂ ਸੰਭਾਵਨਾਵਾਂ ਇਹ ਵੀ ਚੱਲਦੀਆਂ ਪਈਆਂ ਕਿ ਗੱਠਜੋੜ ਵਿਚ ਹੁਣ CPI ਤੇ CPM ਵੀ ਸ਼ਾਮਲ ਹੋ ਸਕਦੀ ਹੈ ਇਹ ਵੀ ਚਰਚੇ ਚੱਲਦੇ ਪਏ ਆ ਕਿ ਇਨ੍ਹਾਂ ਸਾਰਿਆਂ ਦੇ ਸ਼ਾਮਲ ਹੋਣ ਦੇ ਨਾਲ ਪਾਰਟੀ ਦਾ ਡਿੱਗਿਆ ਹੋਇਆ ਅਸ ਉਨ੍ਹਾਂ ਨੂੰ ਮਿਲ ਜਾਏਗਾ 2017 ਵਿਚ ਪਤਾ ਹੀ ਹੈ ਆਮ ਆਦਮੀ ਪਾਰਟੀ ਨੇ ਵੀ ਕੁਛ ਗਲਤੀਆਂ ਕੀਤੀਆਂ ਸੀ ਅੱਜ 2 ਦਿਨ ਪਹਿਲਾਂ ਉਨ੍ਹਾਂ ਨੇ ਇਸ ਚੀਜ਼ ਦਾ ਭਾਵੇਂ ਐਲਾਨ ਕਰ ਦਿੱਤਾ ਕਿ ਮੁੱਖ ਮੰਤਰੀ ਦਾ ਚਿਹਰਾ ਕੋਈ ਸਿੱਖ ਹੋਵੇਗਾ ਹਾਲਾਂਕਿ ਨਾਮ ਅਜੇ ਸਪਸ਼ਟ ਨਹੀਂ ਕੀਤਾ ਪਰ ਪਿਛਲੀ ਵਾਰ ਦੀ ਤਰ੍ਹਾਂ ਕੋਈ ਨਾਮ ਹੀ ਨਹੀਂ ਦੱਸਿਆ ਸੀ ਚਲੋ ਇੰਨਾ ਚੰਗਾ ਕਿ ਭਾਈਚਾਰੇ ਦੇ ਨਾਲ ਸੰਬੰਧਿਤ ਗੱਲ ਕਰਕੇ ਇਹ ਜ਼ਰੂਰ ਲੋਕਾਂ ਵਿਚ ਵਿਸ਼ਵਾਸ ਬਣਾਤਾ ਕਿ ਪੰਜਾਬ ਦੇ ਵਿਚੋਂ ਹੀ ਕੋਈ ਬੰਦਾ ਹੋ ਸਕਦਾ ਹੁਣ ਕਿਹੜਾ ਹੋਣਾ ਇੱਕ ਦੋ ਦਿਨ ਚ ਜਾਂ ਹਫ਼ਤੇ ਤੱਕ ਸਪਸ਼ਟ ਉਦੋਂ ਹੋਣਾ ਜਦੋਂ ਨਵਜੋਤ ਸਿੰਘ ਸਿੱਧੂ ਨੇ ਕਿਸੇ ਪਾਸੇ ਲੱਗਣਾ ਦੇਖੋ ਉਸ ਤੋਂ ਬਾਅਦ ਸੁਨੈਪ ਜੀ ਇੱਕ ਗੱਲ ਹੋਰ ਹੈ ਵੋਟ ਬੈਂਕ ਦੀ ਗੱਲ ਕੀਤੀ ਸੀ ਕਾਂਗਰਸ ਦੇ ਕੋਲ ਸਭ ਤੋਂ ਵੱਧ ਵੋਟ ਬੈਂਕ ਰਿਹਾ 2017 ਵਿਚ 38% ਆਮ ਆਦਮੀ ਪਾਰਟੀ ਦੇ ਕੋਲ ਤਕਰੀਬਨ 23% ਤੇ ਸ਼੍ਰੋਮਣੀ ਅਕਾਲੀ ਦਲ ਦੇ ਕੋਲ 30% ਵੋਟ ਬੈਂਕ ਰਿਹਾ ਹੁਣ ਵੋਟ ਬੈਂਕ ਵੱਧ ਹੋਣ ਦੇ ਬਾਵਜੂਦ ਵੀ ਵਿਰੋਧੀ ਧਿਰ ਵਿਚ ਬੈਠੇ ਆਮ ਆਦਮੀ ਪਾਰਟੀ ਹੁਣ ਇੱਥੋਂ ਵੀ ਕਈ ਤਰ੍ਹਾਂ ਦੇ ਇਸ ਵਾਰ ਸਿਆਸੀ ਸਮੀਕਰਨ ਬਦਲ ਸਕਦੇ ਆ ਕਿਉਂਕਿ ਆਮ ਆਦਮੀ ਪਾਰਟੀ ਨੂੰ ਪਹਿਲਾਂ ਸਪੋਰਟ ਹੋਈ ਸੀ ਵਿਦੇਸ਼ ਵਿਚੋਂ ਬੈਠੇ NRI ਭਰਾਵਾਂ ਦੀ ਭੈਣਾਂ ਦੀ ਬਹੁਤ ਸਾਰੇ ਲੋਕਾਂ ਦੀ ਇਸ ਵਾਰ ਉਨ੍ਹਾਂ ਨੂੰ ਵਿਦੇਸ਼ ਤੋਂ ਮਦਦ ਉਸ ਤਰ੍ਹਾਂ ਨਹੀਂ ਮਿਲਦੀ ਜਿਸ ਤਰ੍ਹਾਂ ਡਾਲਰ ਨਹੀਂ ਮਿਲਣੇ ਹਨਾ ਉਹੀ ਵਿਚਾਰਿਆਂ ਦਾ ਬਾਹਰਲਿਆਂ ਦਾ ਵੀ ਮੰਦਾ ਠੰਡਾ ਚੱਲਦਾ ਹੈ ਅਗਲੇ ਉਹ ਵੀ ਦੇਖੀ ਜਾਂਦਾ ਕਿ ਸੈਲ ਕਿਉਂ ਪਟਾ ਲੈਣੇ ਹਰੇਕ ਸਾਲ ਇਨ੍ਹਾਂ ਦਾ ਤਾਂ ਇਹੀ ਬਾਹਾਂ ਇਹੀ ਕਹਾੜੀ ਰਹਿਣਾ ਸਾਰਿਆਂ ਦਾ ਹੀ ਇਹ ਗੱਲ ਬਿਲਕੁਲ ਹੋ ਸਕਦੀ ਹੈ ਕਿਉਂਕਿ ਕੋਰੋਨਾ ਕਾਲ ਦੇ ਕਰਕੇ
कारोबार ठप पे है। यह नहीं कि सिर्फ भारत में ही है, विश्व में जिथे भी है, साडे भाईचारे नाल किसी भी संबंधित लोग जिन्हें भी बैठे है, जिन्हें भी काम करते, काम सारे नहीं चलते पे मंदे। पहला यह हुंदा सी चल कोई नहीं $10 रह गया तो एक दो आप पार्टी नूं देने, चंदे दे रूपे देने, जां फिर कई बंदे हुंदे आ पिंड पद्धर दे भाई आती आप फिर आम आदमी पार्टी वाला सानू सपोर्ट करियो, थोड़े बहुत भेज दियो, चार पैसे अगले भेज देंदे रहे है। इस तरह के 2017 दे विच चीजां हुई है। पर इस बार विदेशों में बैठे जिहड़े पंजाबी भाईचारे जां होर भी लोग हैगे हमायत करन वाले, उन्हां दी हाजरी गैर हाजर रहे है, बहुते नजदीक है नहीं। हुण इहदा मतलब है इह सारा कुछ जेकर हो रहा है ते नजरां फिर किते टिकणियां, नजरां सारिआं दे टिकणियां हैगियां किसानां दे अंदोलन ते। आम आदमी पार्टी ने शुरुआती दौर विच जदों किसानां ने कहा सी कि सानू किसे भी राजनीतिक आगू दी जरूरत नहीं, खास करके स्टेज तों किसे नूं भी बोलण नहीं दित्ता जावेगा, भगवंत मान ने उन्हां दिनां विच पिछे जिहे जाके बैठण दी कोशिश कीती ते बैठे भी, बहुता विरोध होया नहीं। भाजपा वाले जदों कई थावां ते जांदे आ प्रोग्रामां विच खुले आम उन्हां दा विरोध हुंदा, हुण भी जारी है, 1.5 साल दा समां भावें हो गया। हुण हैरानी दी गल देखो कि ए चर्चा तो यह भी चलती है कि किसानां दे अंदोलन विचों भी कोई राजनीतिक पार्टी निकल सकती है, हालांकि किसान इस चीज का हमेशा ही उन्होंने कही है कि असीं किसी ने भी राजनीति नहीं करनी, पर आम आदमी पार्टी कुछ किसान आगुआं दे नाल राबता कायम करके बैठी है। हो सकता है कि अंदर खाते उत्थों मदद मिल जाए, उहदा कारण की है पछमी बंगाल च देखो, पछमी बंगाल विच राजनीति दी जिस तरह राजनीति ने जिस तरह चोट लगाई है, किसी ने यह नहीं कहा कि तुसी केड़ी पार्टी नूं वोट पाउणी है जदों किसान उत्थे पहुंचे, पर इन्ना कहता आ पार्टी नूं वोट नहीं पाउणी। जेकर इस बार भी किसी दे कहण दे उपर किसी पार्टी दे नाल मिलके जां फिर किसानां ने अपने तौर ते यह गल कहती कि भाई आ पार्टी नूं तुसी वोट नहीं पाउणी, इहदा मतलब है पत्ता साफ होण दी संभावना, पत्ते वैसे पहले ही उह जिहड़ा पतझड़ दी रुख आई हुंदी है ते पत्ते डिगदे रहिंदे आ, उस तरह पार्टी दे हालात होए पए आ। पर आउण वाले समें दे विच किसान अंदोलन किसानां दे इस अंदोलन दे उपर सारिआं दीआं नजरां टिकियां, जिहड़ी पार्टी ने साथ दित्ता, जिहड़ी पार्टी कुल मिला के कहीए कि विचों उहनां दी मदद करदी है, गल्लबात करवाउंदी है, मसला हल करवाउण दे विच सहयोग दिंदी है, उस पार्टी नूं सहयोग किसानां दा मिल जाणा ते हवा फिर उधर नूं चल जाणी है। इह देखदिआं हुण आउण वाले समें दे विच की हुंदा, पर इन्ना जरूर है कि 2022 दीआं चोणां दे दौरान सियासी समीकरण इस वार बदलने हैं, बदलने जरूर है क्योंकि राजनीति नवे सिरे शुरू हो सकती है। पिंडा पिंडा विच लोगों ने जाके ये सवाल पूछने हैं कि तुसी कीता की है, कांग्रेस पार्टी को भी पूछना, श्रोमणी अकाली दल कहंदे अज भी दावे करदे जी साडी सरकार आला दो ते असी आहा आहा काम करांगे, काम कई करन दे वादे करने हैं। आम आदमी पार्टी ने भी बड़े मैनीफेस्टो दे विच वादे करने हैं, कैप्टन अमरिंदर सिंह दी सरकार ने नवे सिरों मैनीफेस्टो बनाउणा, पीके हुणी तैयारियां कस लईआं, नाल सहयोगी सज्जन भी ला ले है, ये मैनीफेस्टो दे वादे लोग हो सकदा है इस बार इस तरह करन कि लिस्टां हत्थां विच फड़ियां होण, भाई तुसी आ काम कहे सी ते आ काम कीते नहीं। जेकर इस तरह हुंदा है ते फिर हर एक पार्टी दा पिंडां विच वंडना औखा तां होणा ही है, जितना भी औखा उन्ना होना है, भावें श्रोमणी अकाली दल जोर लगाउण लगे, भावें कांग्रेस जोर लगावे ते भावें आम आदमी पार्टी जी। ते अकाली दल वालिआं ने कहिंदे नीति घड़ा रख लिया, पिछे पंजाब जी कोई भी पार्टी क्यों रहे, श्रोमणी अकाली दल भी पिछे नहीं रहना चाहती। श्रोमणी अकाली दल ने अज नीति घाड़ा रखे, एक पासे हुण पीके है ते दूजे पासे एसके है। एसके मतलब सुनील कोनुगोलो, ए बंदा कौन है, ए जिस तरह प्रशांत किशोर काम करता है उसे तरह मिलता जुलता काम भी इस बंदे का पूरा, हालांकि एदा रौला इस करके नहीं क्योंकि ए दखण आले पासिओं आ, चेन्नई दे विच पालन पोषण होया इस बंदे दा, उथे जमया पड़िया सारा राजनीतिक आधार उथे है। इस बार भी जिहड़ियां चोणां होईयां उन्हां चोणां विच इस बंदे दे कोल कई थावां दी कंपेन सी। हैरानी दी गल इह है कि शुरुआती दौर विच सुनील जिहड़ा हुण श्रोमणी अकाली दल ने रखिया सुनील कोनुगोलो ते प्रशांत किशोर यह दोवे इकट्ठे काम करते रहे हैं, इन्हां ने भाजपा दे लई प्रधानमंत्री नरेंद्र मोदी दे लई सब तो पहला काम किया सी, ते सुनील ने एक एसोसिएशन बनाई है उत्तर प्रदेश उत्तराखंड हिमाचल प्रदेश गुजरात ते कर्नाटक, इत्थे जदों चोणां होईयां ते मुख तौर ते उस बंदे ने राजनीति रणनीति करके दित्ती है, जिस तरह
पीके करके दिंदा ए मतलब है बंदा ओ भी बहुत हंडिया श्रोमणी अकाली दल ने भी नवे सिरे ओदे नाल समझौता कीता हुण ओ भी सारा कुछ देखेगा जांच करेगा किथे किथे किस चीज की जरूरत है। एक गल हो रहा है कि डीएमके दे मुखी स्टालिन है इस बार जेडे बने है उना दी पार्टी उना लई भी मुहिम इसे बंदे ने चलाई है। एदा मतलब है कि पीके नाल भी संपर्क चलो हो सकता है होवे चाहे हुण ना होवे वक्री गल है पर इकट्ठिया ने मिलके काम शुरू किया सी। हुण ए सारा कुछ क्यों हो रहा है श्रोमणी अकाली दल भी अंदर खाते पीके दे नाल उन्होंने कोशिश की है गलबात करन दी पर पीके ने सारा कुछ सांझ हुण जिहड़ी पंजाब सरकार कैप्टन अमरिंदर सिंह नाल चलती पई है क्योंकि पीके अपने तरीके नाल काम करता वह बिजनेसमैन है ओदा नहीं पता हुंदा उन्हूं जिथे बिजनेस ज्यादा फायदा लगता उथे काम करता सूबा नहीं देखता पे बिहार दे विच सीगा कदी उथे विरोध च बोल के आ जाणा कदी ममता बनर्जी लई काम कर देना कदी किसे लई हुण देखो ओही बंदा पहला काम करदा रहा भाजपा लई प्रधानमंत्री नरेंद्र मोदी हुणा दी जिहड़ी पार्टी है उन्हां लई भी काम कीता उस तों बाद हुण जे देखी ते पंजाब दे विच तां विरोधी है फिर आपां कह लईए कि पीके भाई इदां क्या तो करदा ओह बिजनेसमैन है बिजनेसमैन दा काम इही हुंदा जिथे कि चार पैसे उहनूं बणदे आ उधर नो काम करके चल जाए कहते ने जिधर गया बाणिया ते उधर गया बाजार हुण 7-8 महीने का समा बचिया चोणा विच 2-3 महीने ऐदे लटते लटते कर देने हैं 2-2.5 महीने कोड ऑफ कंडक्ट लग जाना महीने बचते है सीधे तौर पर 3 या 3.5 या कुल मिला के कह लिए 4 इन्हां 4 महीनों विच कैप्टन सरकार ने जेडे काम नहीं किते ए फिर हुण कोनू गोलू ने वह सारिया लिस्टा तैयार कीतियां फिर उन्हें नवे सिरे देखे हुण घर घर के रणनीतियां देनियां तुसीं कहना चोण साडी योजना आया तो मैदान में जेकर उतरिया तो उतरो। एक गल सुखनैर जी मैं होर करनी चाहना पिंड पद्धर से बहुत सारे अजिहे पिंड है जिथे श्रोमणी अकाली दल के सोले लोग गाउंदे है वह इस करके है सिर्फ एक मामले विच जिहड़े इन्हां ने सेवा केंद्र बनाए सीगे सांझ केंद्र ਉਹ ਜਿਹੜੇ ਬਣਾਏ ਸੀਗੇ ਉਹ ਅਚਾਨਕ ਸਰਕਾਰ ਆਈ ਦੂਜੀ ਉਹਨਾਂ ਨੇ ਬੰਦ ਕਰ ਦਿੱਤੇ। ਲੋਕਾਂ ਦਾ ਇਹ ਕਹਿਣਾ ਸੀ ਕਿ ਸਾਨੂੰ ਲੰਬੀਆਂ ਲੰਬੀਆਂ ਲਾਈਨਾਂ ਸ਼ਹਿਰਾਂ ਵਿੱਚ ਜਾਂਦੇ ਆ ਉੱਥੇ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਆ ਜਿਹੜੇ ਇੰਨੇ ਪੈਸੇ ਖਰਚ ਕੇ ਸਰਕਾਰ ਨੇ ਪਿੰਡਾਂ ਵਿੱਚ ਲਗਾਏ ਸੀ ਮੌਜੂਦਾ ਸਰਕਾਰ ਨੇ ਉਹ ਬੰਦ ਕਿਉਂ ਕਰ ਦਿੱਤੇ। ਲੋਕਾਂ ਨੂੰ ਸਹੂਲਤ ਚਾਹੀਦੀ ਹੈ ਲੋਕਾਂ ਨੂੰ ਆਪਣਾ ਕੰਮ ਚਾਹੀਦਾ ਕਿ ਸਾਡਾ ਕੰਮ ਕਿੱਥੋਂ ਸੌਖੇ ਤਰੀਕੇ ਨਾਲ ਹੁੰਦਾ ਤੇ ਕੰਮ ਕਿੱਦਾਂ ਹੁੰਦਾ। ਹੁਣ ਇਹ ਕੰਮ ਹੀ ਔਖੇ ਹੋ ਗਏ ਆ ਜਿਹੜੇ ਕੰਮ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤੇ ਸੀ ਕਈ ਕੰਮਾਂ ਨੂੰ ਰੋਕਿਆ ਗਿਆ ਤੇ ਪਿੰਡ ਪੱਧਰ ਤੇ ਲੋਕ ਅਜੇ ਵੀ ਚਾਹੁੰਦੇ ਆ ਅੰਦਰ ਖਾਤੇ ਗੱਲਾਂ ਚੱਲਦੀਆਂ ਵੈਸੇ ਰਾਜਨੀਤੀ ਹੈ ਇਹ ਸੰਭਾਵਨਾ ਹੁੰਦੀ ਹੈ ਕਿਆਸ ਹੁੰਦੇ ਆ ਪਰ ਇੰਨਾ ਜ਼ਰੂਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵਿੱਚ ਵਿੱਚ ਲੋਕ ਚੇਤੇ ਜ਼ਰੂਰ ਕਰਨ ਲੱਗ ਪਏ ਆ ਤੇ ਜੇਕਰ ਹੁਣ ਬੰਦਾ ਸੁਨੀਲ ਨਵਾਂ ਰੱਖਿਆ ਇਹ ਕਿਸ ਤਰ੍ਹਾਂ ਦੀ ਰਣਨੀਤੀ ਘੜ ਕੇ ਦਿੰਦਾ ਇਹ ਵੀ ਹੁਣ ਆਉਣ ਵਾਲੇ ਸਮੇਂ ਚ ਦੇਖਦੇ ਆ। ਸਹੀ ਗੱਲ ਹੈ ਜੀ ਨੀਤੀ ਘੜੇ ਤਾਂ ਬਹੁਤ ਨੇ ਤੇ ਨੀਤੀਆਂ ਕਿਵੇਂ ਘੜਦੇ ਜਾਂ ਐਂ ਹੁੰਦਾ ਨਾ ਕਈ ਵਾਰੀ ਦੋਨੇ ਸਲਾਹ ਵੀ ਕਰ ਸਕਦੇ ਆ ਪ੍ਰਸ਼ਾਂਤ ਕਿਸ਼ੋਰ ਤੇ ਇਹ ਤੇ ਦੇਖ ਲਓ ਕਿੱਧਰ ਡੀਲ ਹੁੰਦੀ ਆਪਾਂ ਉਹਨੂੰ ਜਿਥਾ ਲੈਂਦੇ ਹਾਂ ਅੰਦਰ ਖਾਤੇ ਬਥੇਰਾ ਕੁਛ ਹੋਜੂ। ਇਹ ਧਾਰਾ 370 ਦਾ ਮਾਮਲਾ ਫਿਰ ਚੱਲ ਪਿਆ ਜੀ ਤੁਸੀਂ ਕੁਛ ਕਹਿਣ ਲੱਗਿਆ ਸੀ ਉਹ ਵੀ ਕਹਿ ਦਿਓ ਤੇ ਜੰਮੂ ਕਸ਼ਮੀਰ ਦੀ ਸਥਿਤੀ ਵੀ ਦੱਸੋ। ਜੰਮੂ ਕਸ਼ਮੀਰ ਦੀ ਗੱਲ ਵੀ ਆਪਾਂ ਕਰਦੇ ਗੱਲ ਮੈਂ ਇਹੀ ਕਹਿਣ ਲੱਗਾ ਸੀ ਕਿਉਂਕਿ ਇਹਨਾਂ ਨੇ ਸਨੈਪ ਜੀ ਜਿਹੜਾ ਸਰਵੇ ਕਰਨੇ ਆ ਇਹਨਾਂ ਨੇ ਕੱਲੇ ਕੱਲੇ ਬੰਦੇ ਦੀ ਕੱਲੇ ਕੱਲੇ ਇਲਾਕੇ ਦੇ ਅਨੁਸਾਰ ਸੋਫਟਵੇਅਰ ਦੇ ਵਿੱਚ ਪਾ ਕੇ ਬੰਦਿਆਂ ਦੀ ਨਬ ਜਟੋ ਕੇ ਦੇਖਣੀ ਹੈ ਜਦੋਂ ਇਹਨਾਂ ਨੂੰ ਲੱਗਾ ਕਿ ਇੱਥੇ ਕਾ ਕੰਮ ਹੈਗਾ ਉੱਥੋਂ ਇਹਨਾਂ ਨੇ ਦੱਬਣ ਦੀ ਕੋਸ਼ਿਸ਼ ਕਰਨੀ ਹੈ ਫਿਰ ਇੱਕ ਪਾਸੇ ਹੋ ਕੇ ਹੋ ਸਕਦਾ ਆਪਣਾ ਆਪਣਾ ਕੰਮ ਕਰੀ ਜਾਣ ਹੋ ਸਕਦਾ ਅੰਦਰ ਖਾਤੇ ਦੱਸ ਦੇਵੇ ਕਿ ਭਾਈ ਇੱਥੇ ਕੇ ਇਲਾਕੇ ਚ ਕਿਉਂਕਿ ਦੁਆਬੇ ਖੇਤਰ ਦੇ ਵਿੱਚ ਪ੍ਰਸ਼ਾਂਤ ਕਿਸ਼ੋਰ ਦੀ ਟੀਮ ਨੇ ਸ਼੍ਰੋਮਣੀ ਅਕਾਲੀ ਦਲ ਦੇ ਨੇਤਾਵਾਂ ਦੇ ਲਈ ਕੰਮ ਕੀਤਾ ਉਥੋਂ ਹੀ ਜਲੰਧਰ ਵਿੱਚ ਪ੍ਰਸ਼ਾਂਤ ਕਿਸ਼ੋਰ ਦੀ ਟੀਮ ਦੇ ਮੈਂਬਰਾਂ ਨੇ ਆਮ ਆਦਮੀ ਪਾਰਟੀ ਲਈ ਵੀ ਕੰਮ ਕੀਤਾ ਇਹਦਾ ਮਤਲਬ ਹੈ ਇੱਕ ਹੀ ਚੋਣਾਂ ਤੇ ਪਾਰਟੀਆਂ ਦੋ ਤੇ ਬੰਦਾ ਇੱਕੋ ਹੀ ਏਦਾਂ ਵੀ ਪਿਛਲੇ 2017 ਦੇ ਵਿੱਚ ਹੋਈ ਹੈ ਉਸ ਸਮੇਂ ਇਸ ਵਾਰ ਵੀ ਹੋ ਸਕਦੀ ਹੈ ਕੋਈ ਨਵੀਂ ਗੱਲ ਨਹੀਂ। ਰਹੀ ਗੱਲ ਹੁਣ ਜਿਹੜੀ ਧਾਰਾ 370 ਦੀ ਹੈ ਧਾਰਾ 370 ਜਦੋਂ ਦੀ ਹਟਾਈ ਗਈ ਹੈ ਉਸ ਤੋਂ ਬਾਅਦ ਜੰਮੂ ਅਤੇ ਕਸ਼ਮੀਰ ਜਦੋਂ ਅਲੱਗ ਅਲੱਗ ਹੋਏ ਹੈ ਲਦਾਖ ਅਲੱਗ ਕਰ ਦਿੱਤਾ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਬਹੁਤੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਹੀ ਨਹੀਂ ਸੀਗੀਆਂ ਜਿਸ ਤਰ੍ਹਾਂ ਸਰਕਾਰ ਨੇ ਰੋਕ ਲਗਾਈ ਜਿਸ ਤਰ੍ਹਾਂ ਸਰਕਾਰ ਨੇ ਤਰਤੀਬਵਾਰ ਤਰੀਕੇ ਦੇ ਨਾਲ ਹੌਲੀ ਹੌਲੀ ਉੱਥੇ ਕਾਰੋਬਾਰ ਸਾਰੇ ਠੱਪ ਹੋ ਕੇ ਰਹਿ ਗਏ ਉਸ ਤੋਂ ਬਾਅਦ ਹੁਣ ਸਰਕਾਰ ਨੂੰ ਦੋ ਢਾਈ ਸਾਲ ਬਾਅਦ ਮਹਿਸੂਸ ਹੋਇਆ ਇਸ ਚੀਜ਼ ਦਾ ਕਿ ਲੋਕਾਂ ਦੀ ਗੱਲ ਸੁਣਨੀ ਚਾਹੀਦੀ ਆ ਲੋਕਾਂ ਦੀਆਂ ਸਮੱਸਿਆਵਾਂ ਸੁਣਨੀਆਂ ਚਾਹੀਦੀਆਂ। ਅਜੀਤ ਡੋਵਾਲ ਦਾ ਇਹਦੇ ਵਿੱਚ ਬਹੁਤ ਵੱਡਾ ਰੋਲ ਹੈ। ਇੱਕ ਹੋਰ ਕਾਰਨ ਵੀ ਹੋ ਸਕਦਾ ਧਾਰਾ 370 ਹਟਾਉਣ ਤੋਂ ਬਾਅਦ ਵਿਦੇਸ਼ਾਂ ਵਿੱਚੋਂ ਕੁਝ ਡੈਲੀਗੇਟਸ ਆਏ ਉਹਨਾਂ ਡੈਲੀਗੇਟਸ ਨੇ ਇਹ ਦੇਖਿਆ ਇਹ ਰਿਪੋਰਟ ਸਾਂਝੀ ਕੀਤੀ ਕਿ ਉੱਥੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਹੈ ਲੋਕ ਖੁਸ਼ ਆ ਲੋਕ ਨਹੀਂ ਖੁਸ਼
ਮੈਨੂੰ ਉਦੋਂ ਹੈਰਾਨੀ ਹੋਈ ਜਦੋਂ 11 ਬੰਦਿਆਂ ਦਾ 13 ਬੰਦਿਆਂ ਦਾ ਡੈਲੀਗੇਟਸ ਆਇਆ ਔਰ ਉੱਥੇ ਗੋਲੀਆਂ ਚੱਲੀਆਂ। ਉਸ ਤੋਂ ਬਾਅਦ ਫਿਰ ਵੀ ਰਿਪੋਰਟ ਦੇ ਵਿੱਚ ਕੁਛ ਅੰਸ਼ ਅਜਿਹੇ ਸੀ ਜਿਹਦੇ ਵਿੱਚ ਲਿਖਿਆ ਗਿਆ ਕਿ ਲੋਕ ਤਬਦੀਲੀ ਨੂੰ ਪਸੰਦ ਕਰ ਰਹੇ ਨੇ। ਉਹ ਪਤਾ ਨੀ ਰਿਪੋਰਟ ਕਿਸ ਤਰ੍ਹਾਂ ਕਿਸ ਆਧਾਰ ਤੇ ਤਿਆਰ ਕੀਤੀ ਗਈ। ਹਾਂ, ਹਾਲਾਂਕਿ ਉਸ ਰਿਪੋਰਟ ਦਾ ਵਿਰੋਧ ਵੀ ਹੋਇਆ, ਵਿਰੋਧੀ ਧਿਰਾਂ ਨੇ ਆਵਾਜ਼ ਵੀ ਚੁੱਕੀ ਸੀ, ਇਸ ਤਰ੍ਹਾਂ ਦੀਆਂ ਚਰਚਾਵਾਂ ਬਹੁਤ ਚੱਲੀਆਂ। ਤੁਸੀਂ ਦੇਖੋ ਨੈਟ ਇੰਟਰਨੈਟ ਤੱਕ 1.5 ਸਾਲ ਤੱਕ ਤਕਰੀਬਨ ਬੰਦ ਰਿਹਾ ਜੀ। ਮੀਡੀਆ ਨਾਲ ਸੰਬੰਧਿਤ ਲੋਕਾਂ ਨੂੰ ਇੰਨੀਆਂ ਸਮੱਸਿਆਵਾਂ ਆਈਆਂ ਕਿ ਇੱਕ ਘਰ ਦੇ ਵਿੱਚ ਜਿੱਥੇ ਨੈਟ ਹੁੰਦਾ ਸੀ ਉੱਥੇ ਜਾ ਕੇ 6-6, 7-7 ਬੰਦੇ ਹੁੰਦੇ ਸਨ ਤੇ ਉਨ੍ਹਾਂ ਨੂੰ ਕਤਾਰਾਂ ਵਿੱਚ ਖੜ ਕੇ ਆਪਣੀ ਆਪਣੀ ਖ਼ਬਰ ਭੇਜਣ ਲਈ ਇੰਤਜ਼ਾਰ ਕਰਨਾ ਪੈਂਦਾ ਸੀ। ਹੋਰ ਵੀ ਬਹੁਤ ਸਾਰੇ ਲੋਕ ਸੀ ਜਿਨ੍ਹਾਂ ਨੂੰ ਸਮੱਸਿਆਵਾਂ ਆਈਆਂ, ਪਰ ਹੁਣ ਇੱਕ ਵਾਰ ਲੱਗਦਾ ਕਿ ਨਵੇਂ ਸਿਰਿਓਂ ਰਾਜਨੀਤੀ ਫਿਰ ਤੋਂ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਛ ਕੁ ਗੁਪਤਕਾਰ ਬੈਠਕਾਂ ਕੀਤੀਆਂ ਜਾ ਰਹੀਆਂ ਗਰੁੱਪਾਂ ਦੇ ਨਾਲ, ਉਹਦੇ ਵਿੱਚ PDP ਦੇ ਚੀਫ਼ ਆ ਉਹਨਾਂ ਨੇ ਵੀ ਗੱਲ ਕਰਨੀ ਆ, ਫਾਰੂਕ ਅਬਦੁੱਲਾ ਵੀ ਸ਼ਾਮਲ ਹੋ ਰਹੇ ਆ, ਮੁਫਤੀ ਮੁਹੰਮਦ, ਦੇਖੋ ਮਹਿਬੂਬਾ ਮੁਫਤੀ ਨੇ ਵੀ ਇਸ ਮੀਟਿੰਗ ਵਿੱਚ ਪਹਿਲਾਂ ਸ਼ਾਮਲ ਨਹੀਂ ਹੋਣਾ ਸੀ, ਇਸ ਗੱਲ ਦਾ ਜ਼ਿਕਰ ਚੱਲਦਾ ਰਿਹਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਦਫ਼ਤਰ ਤੋਂ ਘੰਟੀਆਂ ਖੜਕੀਆਂ ਕਿ ਤੁਸੀਂ ਵੀ ਇਸ ਮੀਟਿੰਗ ਦੇ ਵਿੱਚ ਆਉਣਾ। ਮਹਿਬੂਬਾ ਮੁਫਤੀ ਉਹ ਹੈ ਜਿਨ੍ਹਾਂ ਨੇ ਕਿਸੇ ਵੇਲੇ ਲੰਬਾ ਸਮਾਂ ਭਾਜਪਾ ਦਾ ਸਾਥ ਦਿੱਤਾ, ਜਦੋਂ ਖੁਦ ਉਨ੍ਹਾਂ ਨੂੰ ਨਜ਼ਰਬੰਦ ਕੀਤਾ, ਹਿਰਾਸਤ ਵਿੱਚ ਰੱਖਿਆ ਤਾਂ ਉਸ ਵੇਲੇ ਉੱਥੇ ਦੇ ਹਾਲਾਤ ਥੋੜੇ ਜਿਹੇ ਉਨ੍ਹਾਂ ਨੂੰ ਵਿਗੜੇ ਲੱਗੇ, ਬਦਲੇ ਲੱਗੇ। ਉਸ ਵੇਲੇ ਵਿਰੋਧ ਵੀ ਕੀਤਾ ਕਿ ਸਰਕਾਰ ਇਹ ਸਾਰਾ ਕੁਛ ਕਿਉਂ ਕਰ ਰਹੀ ਹੈ। ਪਰ ਹੁਣ ਇੱਕ ਵਾਰ ਇਸ ਤਰ੍ਹਾਂ ਲੱਗਦਾ ਕਿ ਨੈਸ਼ਨਲ ਕਾਨਫਰੰਸ ਦੇ ਜਿਹੜੇ ਚੀਫ਼ ਆ ਫਾਰੂਕ ਅਬਦੁੱਲਾ, ਉਸ ਤੋਂ ਬਾਅਦ ਮਹਿਬੂਬਾ ਮੁਫਤੀ, ਹੋਰ ਵੀ 6-7 ਜਿਹੜੇ ਉੱਥੇ ਗਠਬੰਧਨ ਆ, ਪੀਪਲਸ ਡੈਮੋਕ੍ਰੇਟਿਕ ਪਾਰਟੀ ਹੈ, ਹੋਰ ਵੀ ਕੁਛ ਹੈਗੇ ਆ ਸਨੈਪ ਜੀ, ਇਹ ਸਾਰੇ ਹੁਣ ਇਕੱਠੇ ਹੋ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨਾਲ ਮੁਲਾਕਾਤ ਕਰਨਗੇ। ਉਸ ਮੁਲਾਕਾਤ ਦੇ ਵਿੱਚ ਕਈ ਮੁੱਦਿਆਂ ਤੇ ਚਰਚਾ ਹੋ ਸਕਦੀ ਹੈ, ਹਾਲਾਂਕਿ ਜੰਮੂ ਅਤੇ ਕਸ਼ਮੀਰ ਦੇ ਵਿੱਚ ਜੋ ਕੁਛ ਚੱਲ ਰਿਹਾ ਉਹਨਾਂ ਮੁੱਦਿਆਂ ਤੇ ਸੰਭਾਵਨਾ, ਜੇ ਪ੍ਰਧਾਨ ਮੰਤਰੀ ਹੁਣੀ ਕੁਛ ਫੈਸਲਾ ਲੈਂਦੇ ਵੀ ਹੈ ਤੇ ਕੀ ਕਰਨਗੇ। ਵੱਧ ਤੋਂ ਵੱਧ ਇਹੀ ਹੈ ਕਿ ਉੱਥੇ ਚੋਣਾਂ ਕਰਵਾ ਦਿੰਦੇ ਆ, ਕੀ ਚੋਣਾਂ ਕਰਵਾਉਣ ਦੇ ਨਾਲ ਉਹਨਾਂ ਲੋਕਾਂ ਦੀਆਂ ਸਮੱਸਿਆਵਾਂ ਖਤਮ ਹੋ ਜਾਣਗੀਆਂ, ਕੀ ਉਹ ਲੋਕ ਜਿਹੜੇ ਆਜ਼ਾਦੀ ਲਈ ਆਪਣੀ ਆਜ਼ਾਦੀ ਲਈ ਬਾਹਰ ਆਉਣਾ ਚਾਹੁੰਦੇ ਆ ਘਰਾਂ ਤੋਂ ਬਾਹਰ, ਅਜੇ ਤੱਕ ਵੀ ਬਹੁਤ ਸਾਰੇ ਲੋਕਾਂ ਦਾ ਘਰਾਂ ਤੋਂ ਬਾਹਰ ਆਉਣਾ ਬੰਦ ਹੈ। ਸ਼ੁਰੂ ਵਿੱਚ ਹੀ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨੇ, ਗ੍ਰਹਿ ਮੰਤਰੀ ਹੁਣਾਂ ਨੇ ਤਰਤੀਬਵਾਰ ਤਰੀਕੇ ਦੇ ਨਾਲ ਫੌਜ ਭੇਜਣੀ ਸ਼ੁਰੂ ਕੀਤੀ, ਉਸ ਤੋਂ ਬਾਅਦ CRPF ਦੇ ਜਵਾਨ ਗਏ, ਹੌਲੀ ਹੌਲੀ ਇਸ ਤਰ੍ਹਾਂ ਲੱਗਦਾ ਸੀ ਅਮਰਨਾਥ ਦੀ ਯਾਤਰਾ ਅਚਾਨਕ ਬੰਦ ਕਰ ਦਿੱਤੀ ਗਈ, ਰੋਕ ਦਿੱਤਾ ਗਿਆ ਕੰਮ, ਲੱਗਦਾ ਸੀ ਉਸ ਸਮੇਂ ਕਿ ਕੁਛ ਵੱਡਾ ਹੋ ਸਕਦਾ, ਹੌਲੀ ਹੌਲੀ ਉਸ ਤੋਂ ਬਾਅਦ ਸਾਰਾ ਕੁਛ ਅਚਾਨਕ ਹੀ ਹੋ ਗਿਆ ਤੇ ਐਨਾਲਾਈਜ਼ ਟੀਮ ਨੇ ਰੋ ਦੀ ਸੀਗੀ ਜਿਹੜੀ ਰਿਸਰਚ ਐਂਡ ਐਨਾਲਾਈਜ਼ ਵਿੰਗ, ਉਹਨਾਂ ਨੇ ਗੁਪਤ ਰਿਪੋਰਟਾਂ ਦਿੱਤੀਆਂ ਤੇ ਉਸ ਤੋਂ ਬਾਅਦ ਅਚਾਨਕ ਧਾਰਾ 370 ਹਟਾ ਦਿੱਤੀ ਗਈ ਤੇ ਹੁਣ ਏਦਾਂ ਲੱਗਦਾ ਕਿ ਲੋਕ ਆਪਣੀਆਂ ਸਮੱਸਿਆਵਾਂ ਗਿਣਾਉਣ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਣਾ ਚਾਹੁੰਦੇ ਆ। ਨਿਕਲਣਾ ਇਸ ਤੋਂ ਕੀ ਹੈ ਇਹ ਤਾਂ ਪਤਾ ਨੀ, ਪਰ ਇੰਨਾ ਜ਼ਰੂਰ ਹੈ ਲੋਕ ਸਮੱਸਿਆ ਦੇ ਵਿੱਚ ਘਿਰੇ ਆ, ਹਾਈ ਲੈਵਲ ਮੀਟਿੰਗਾਂ ਹੋ ਰਹੀਆਂ, ਇਹ ਸਾਰੇ ਹਾਲਾਤ ਜਾਣ ਕੇ 1.5 ਸਾਲ ਹੋ ਗਿਆ ਮਾਹੌਲ ਸ਼ਾਂਤ ਕਰਦਿਆਂ ਨੂੰ। ਹੁਣ ਜੇਕਰ ਪ੍ਰਧਾਨ ਮੰਤਰੀ ਹੋਣੀ, ਪਹਿਲਾਂ ਇਹ ਜ਼ਿਕਰ ਇਹ ਵੀ ਸੀਗਾ ਕਿ ਪ੍ਰਧਾਨ ਮੰਤਰੀ ਆਪ ਇਸ ਮੀਟਿੰਗ ਵਿੱਚ ਜਾਣਗੇ ਜਾਂ ਨਹੀਂ ਜਾਣਗੇ, ਕਿਉਂਕਿ ਜਿਹੜੀ ਮੀਟਿੰਗ ਫਿਕਸ ਹੋਈ ਸੀ ਉਹਦੇ ਵਿੱਚ ਸਿਕਿਉਰਿਟੀ ਐਡਵਾਈਜ਼ਰ ਸੀ ਜਾਂ ਅਜੀਤ ਡਵਾਲੇ ਖੁਦ ਜਾਣਾ ਸੀ, ਪਰ ਹੁਣ ਜੇਕਰ ਪ੍ਰਧਾਨ ਮੰਤਰੀ ਖੁਦ ਉਸ ਜਗ੍ਹਾ ਤੇ ਜਾਣ ਦੀ ਗੱਲ ਕਹਿ ਰਹੇ, ਇਹਦਾ ਮਤਲਬ ਹੈ ਹਾਲਾਤਾਂ ਵਿੱਚ ਹੋ ਸਕਦਾ ਕੋਈ ਨਾ ਕੋਈ ਫਰਕ ਜ਼ਰੂਰ ਪਿਆ ਹੋਵੇ, ਇਸ ਕਰਕੇ ਉਨ੍ਹਾਂ ਨੇ ਹੁਣ ਯਾਤਰਾ ਤੇ ਜਾਣਾ। ਅਗਲਿਆਂ ਵਾਸਤੇ ਤਾਂ ਪੈਂਦਾ ਨਾ ਜੀ, ਆਮ ਲੋਕਾਂ ਵਾਸਤੇ ਕਿੰਨਾ ਕੁ ਪੈਂਦਾ ਇਹ ਜ਼ਰੂਰ ਦੇਖਣ ਵਾਲੀ ਗੱਲ ਹੈ। ਔਰ ਜਿਹੜੀ ਗੱਲ ਇਨ੍ਹਾਂ ਆਗੂਆਂ ਨੇ ਕਹੀ ਹੈ ਕਿ ਜੀ ਅਫਗਾਨਿਸਤਾਨ ਦੇ ਮਾਮਲੇ ਦੀ ਗੱਲ ਕਰੋ ਜਾਂ ਕੁਛ ਹੋਰ ਹੈ, ਤਾਲਿਬਾਨ ਨਾਲ ਗੱਲ ਕਰਨ ਨੂੰ ਤਾਂ ਤਿਆਰ ਹਾਂ, ਪਾਕਿਸਤਾਨ ਨਾਲ ਕਰਨ ਨੂੰ ਕਿਉਂ ਨਹੀਂ ਤਿਆਰ? ਤੇ ਹਿੰਦੀ ਭਾਸ਼ੀ ਮੀਡੀਆ ਨੇ ਫਿਰ ਚੱਕਦਾ, ਮਹਿਬੂਬਾ ਕੋ ਜਾਗਾ ਪਾਕਿਸਤਾਨ ਕਾ ਮੋਹ। ਗੱਲ ਤਾਂ ਬਿਲਕੁਲ ਠੀਕ ਹੈ ਮਹਿਬੂਬਾ ਮੁਫਤੀ ਦੇ ਵੀ, ਹੁਣ ਬਿਆਨਬਾਜ਼ੀ ਇਸ ਵਕਤ ਆ ਰਹੀ ਹੈ, ਮਹਿਬੂਬਾ ਮੁਫਤੀ ਦੇ ਇਹ ਬਿਆਨ ਉਸ ਵੇਲੇ ਕਿਉਂ ਨਹੀਂ ਆਏ ਜਦੋਂ ਸੱਤਾ ਵਿੱਚ ਹੁੰਦੇ ਸੀ? ਉਸ ਵੇਲੇ ਉਨ੍ਹਾਂ ਨੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਿਉਂ ਨਹੀਂ ਦਿੱਤੀ? ਹੁਣ ਹਾਲਾਤ ਖਰਾਬ ਹੈ, ਤਾਲਿਬਾਨ ਦੇ ਹਾਲਾਤ ਖਰਾਬ ਹੈ, ਕੱਲ ਨੂੰ ਇਹ ਵੀ ਹੋ ਸਕਦਾ ਕਿ ਤਾਲਿਬਾਨ ਦੇ ਕੁਝ ਸੰਗਠਨ ਵੀ ਇੱਥੇ ਆ ਜਾਣ, ਕੋਈ ਵੱਡੀ ਗੱਲ ਨਹੀਂ ਗੀ। ਇਹ ਵੀ ਹੋ ਸਕਦਾ ਕੋਈ ਹਮਲਾ ਹੀ ਇਸ ਤਰ੍ਹਾਂ ਦਾ ਕਰਨ ਦੀ ਕੋਸ਼ਿਸ਼ ਵਿੱਚ ਹੋਵੇ, ਤਾਕ ਵਿੱਚ ਹੋਵੇ, ਕਿਉਂਕਿ ਪਾਕਿਸਤਾਨ ਵਾਲੇ ਪਾਸੇ ਹਮੇਸ਼ਾ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਹੁੰਦੀਆਂ ਰਹਿੰਦੀਆਂ। ਇਸ ਬਿਆਨ ਦਾ ਪਾਕਿਸਤਾਨ ਦੇ ਮੀਡੀਆ ਨੇ ਅੱਜ ਜਿੰਨਾ ਕੁ ਉਨ੍ਹਾਂ ਨੇ ਦਿਖਾਉਣਾ ਸੀ ਦਿਖਾਤਾ, ਦੇਖੋ ਜੀ ਸਾਡੇ ਵਾਲੇ ਉਧਰ ਬੈਠੇ ਵੀ ਲੋਕ ਕਹਿ ਰਹੇ ਆ ਕਿ ਇਸ ਤਰ੍ਹਾਂ ਹੋਣਾ ਚਾਹੀਦਾ, ਹਾਲਾਂਕਿ ਇਹ ਚੀਜ਼ਾਂ ਮਾਹੌਲ ਖਰਾਬ ਕਰਨ ਲਈ ਜਾਂ ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਜਗਾਉਣ ਦੇ ਲਈ ਵੀ ਹੋ ਸਕਦੀਆਂ ਨੇ। ਇਹ ਸੋਚਿਆ ਸਮਝਿਆ ਬਿਆਨ ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਗੀ, ਪਰ ਇੰਨਾ ਜ਼ਰੂਰ ਹੈ ਕਿ ਇਹਨਾਂ ਨੂੰ ਹੀ ਹੁਣ ਜਿਨ੍ਹਾਂ ਨੇ ਬਿਆਨਬਾਜ਼ੀ ਕੀਤੀ ਹੈ ਬਹਿਣਾ, ਇਹਨਾਂ ਨੂੰ ਪੈਣਾ ਪ੍ਰਧਾਨ ਮੰਤਰੀ ਮੋਦੀ ਹੋਣਾਂ ਦੇ ਨਾਲ, ਦਬਕਾ ਵੀ ਬਚ ਸਕਦਾ, ਕੁਛ ਵੀ ਹੋ ਸਕਦਾ, ਕਿਉਂਕਿ ਲੰਬੇ ਸਮੇਂ ਤੋਂ ਪਾਰਟੀ ਨਾਲ ਹਮੇਸ਼ਾ ਚੱਲਦੀ ਰਹੀ ਹੈ ਤੇ ਜਦੋਂ
सत्ता दे विच सी उस वेले इन्हां नूं ना पाकिस्तान याद आया सी ना तालिबान याद आया सी याद उदों आया जदों घर दे विच नजरबंद किया गया जी बिल्कुल जी पंजाब दे विच गैंगस्टर दीआं जिहड़ीआं घटनावां इह वी वध गईआं ते श्री दरबार साहिब दा मॉडल बनाया सी उह तड़ा दित्ता गया जां तोड़ता एक रोपड़ दे विच शूटिंग हुंदी सी उत्थे भाजपा वालिआं दा सन्मान होया इमरान खान ने धमकी भी दित्ती ते एक बयान भी दित्ता जिहदा वाहवा रौला रप्पा पै गया उतले मनो ब्रेक तो बाद एक बार फिर असी सारे सोडे नाल जुड़े हैं जी ते नवजीत सिंह होरां दे नाल आपां पा रहे हैं सांझ खबरां दी जां ओह खबरां दे नाल अपनी सांझ पा रहे हैं ते नवजीत जी पायो चानण थोड़ा जिहा इस गल दे उत्ते कि जिहड़ा पंजाब दे विच गैंगस्टर वाला कम्म जिहा सीगा पहलां तां लगदा सी घट गया कैप्टन अमरिंदर सिंह होरां ने वड्डे वड्डे वोट लाते सीगे ते हुण फिर लगदा कि इह कम्म जिहा वाहवा वधिया पिआ जी काम घटिया तो नहीं कहा जा सकता क्योंकि जिस तरह पिछले एक हफ्ते तो नित दिन खबर आ रही कि इस शहर गोली चल गई है बठिंडे आले पास चल गई है कोटकपुरा तो खबर आ जाती है उथे गोली चल गई है होर कई थावां तो खबर आंदियां जयपाल भुल्लर आला जस्सी आला केस अजे खत्म नहीं होया चलो जयपाल भुल्लर की पहला गल कर लेने जयपाल भुल्लर के परिवारक मैंबर ने मंग की कि उदा पोस्टमार्टम द्वारा करवाया जाए चलो ठीक है उदे उपर पोस्टमार्टम द्वारा करवा भी दिता गया ते सरकार उदा शायद कल कर देना परिवार नूं इस चीज का सीगा कि उदे सट्टा टूटा लगियां ते ओ एदां ही लग जांदियां एनकाउंटर दे विच सारा कुछ नहीं हुंदा बाहां टुटियां सी शरीर ते होर भी गुजां सट्टियां सी लगियां सी इस करके उन्हां दा मन दे कुछ बलदे सी ते ओ हुण ओ सारा रिपोर्ट दे विच क्लीयर हो जाण चंडीगढ़ शायद उहदा पोस्टमार्टम होया हुण पिछले समय दे इतिहास नूं जेकर देखिए तां गैंगस्टर दीआं घटनावां वधदीआं पईआं असीं पंजाब विच बैठे चिंता इस गल दी करदे आं कि कनेडा विच पंजाबी भाईचारे नाल संबंधित नौजवान जिहड़े पढ़न गए आ ओह बिगड़दे जा रहे आ नशे की वरतों करते कई गैंगस्टर दीआं घटनावां उत्थे वार उन्हां दी हुंदी है लड़ाई हुंदी कईआं दी मौत हुई है यह गल बिल्कुल सही है कि उत्थे यह कुछ हुंदा है ते साडे भाईचारे नाल संबंधित बहुत सारे नौजवान उन्हां विच शामिल ने खून तत्ता हुंदा ते हो सकदा काम उन्हां कोल साम नहीं हुंदा पर असीं विदेश विच बैठे जां विदेशां दी गल करदे आं पंजाब दे विच वी हालात इस तरह लगदा है खराब हो रहे अज बठिंडे तो खबर आउंदी है कि एक पुराना सी इना काम दे विच बंदा पिया उहदे गड्डी ते गोलियां चला दित्तियां गईयां नरुआणा रिंग रोड ते चंगीआं गोलियां चलियां जानलेवा हमला कहता गया पुरानी लड़ाई रंजिश दस्सिया जा रहा पर गड्डी उहदी बुलेट प्रूफ होण करके बाल बाल बच गया गड्डी बुलेट प्रूफ है बहुत वड्डी गल है इहदा मतलब कोई बंदा आम भी नहीं होना इहदा मतलब इह भी हो सकदा फिर चंगे लिंक भी होणे आ इहदा मतलब इह भी हो सकदा है कि किते ओ बंदा किसे लई काम तां नहीं करदा स्नैप जी बहुत कुछ हुंदा इन्हां कहानियां दे पिछे तुसीं भी चंगी तरह जानदे आ हुण कोटकपुरा तो इस तरह की खबर आउंदी है कि गैंगवार हो गई रस्ते दे विच नौजवान मोटरसाइकिल ते जा रहा सी उत्ते 15 गोलियां फायर कीतियां गईयां ते एक दी मौत हो गई है ते कई जख्मी है जलंधर विच कांग्रेस दे पार्टी नाल संबंधित एक नौजवान की खबर आ जाती है हालांकि वह गैंगस्टर दे नाल मुद्दा नहीं जुड़ता पर गोलीबारी की घटनावां नाल कीती जा सकती है बाद च अंदर खाते पता लगता कि निजी रंजिश है हो सकता है जिन्हें गोलियां मारियां वह भी कल नूं कह दें कि गैंगस्टर शब्द उन्होंने मोहरे लग जाए एक वड्डी समस्या पंजाब दे विच शुरू होई है अजे तक बहुत समा पंजाब ने अजिहा काले दौर दे विचों लंघे है वंड दा समा है अजे तक भुलाया नहीं जा सकिया उस तो बाद कई बार अजिहा समा आया 84 दा समा आया होर भी कई बार एमरजेंसी दा दौर सी कई बार अजिहा समा आया जदों संघर्ष कीता बहुत सारियां मौतां होईयां अजे तक ओही जख्म अजे तक भरे नहीं नवा हुण जिहड़ा काम शुरू हो गया ये जरूरी नहीं कि कल्ले गैंगस्टर ही मरदे इन्हां विच आम लोकां दी मौत भी हुंदी है परिवार ओह की करन लगातार वध रहीआं घटनावां ते पंजाब दे मुख्यमंत्री कैप्टन अमरिंदर सिंह इस चीज़ का बयान दिंदे आ कि असीं नशियां दा लक भी तोड़ दिता असीं इन्हां घटनावां दे उपर काबू भी पा लिया पर फिर वापरदियां कित्थों पंजाब दीआं जेलां विच बंद कुछ नामवर गैंगस्टर ने जेल दे विच बैठे जिम्मेवारी लैंदे आ फेसबुक ते पोस्ट भी पैंदी है वख-वख पेज रन भी कीते जांदे आ ते फिर उस वेले कोई बयानबाजी क्यों नहीं करदा उस वेले किसे मंत्री दा बयान क्यों नहीं आउंदा केंद्रीय जेल विचों लाइव होके धमकियां दित्तियां जांदियां ने केंद्रीय जेलां विचों
मोबाइल के उपर वीडियो बनती है, वीडियो जी उदा ही किसी ने बना के भेज देंगे। अगे कहते जी उत्थे जेलों के कुछ भी मिलना नहीं, सहूलत के तौर पर सारा कुछ मुहैया करवाया जाता है। क्यों जाता है? क्योंकि बहुत सारे पुलिस वाले इन्हों मामलों में फसे है, उन्होंने दोष लगे है। इथों तक कि दोष यह भी लगे है कि केंद्रीय जेलों में नशा भी पहुंचाया जाता है। तो फिर सरकार किस चीज के दावे करती है? सुखजिंदर सिंह रंधावा जो सी जेल मंत्री, सुखजिंदर सिंह रंधावा जेल मंत्री है, उन्होंने एक बार कहा सी कि पंजाब दीयां जेलां नूं हुण होर भी मजबूत किया जाएगा, सुरक्षा मजबूत की जाएगी, उत्थे दा परिंदा भी पर नहीं मार सकता। मैनूं फिल्म का डायलॉग ज्यादा रहिंदा, अगले चार दिन काम शांत जिहा रहिंदा, कोई खबर नहीं आउंदी। फिर पंज छे दिन बाद पता लगता है कि उत्थे तां भाई अंदरों वीडियो बन के बाहर आ गई है। आ लुधियाणे वाले पासे स्नैप दी इन्ना वड्डा केस होया, ਉਹ ਪੰਜਾਬੀ ਗਾਇਕ ਸੀਗਾ ਜੇਲ ਦੇ ਵਿੱਚ, ਇਸ ਤਰ੍ਹਾਂ ਅੰਦਰ ਪਹੁੰਚਿਆ, ਅੰਦਰ ਜਿੱਦਾਂ ਉੱਥੇ ਸ਼ੂਟਿੰਗ ਚੱਲਣੀ ਹੁੰਦੀ ਹੈ, ਇਸ ਤਰ੍ਹਾਂ ਦਾ ਮਾਹੌਲ ਹੈ। ਸਰਕਾਰ ਨੂੰ ਦੋ ਦਿਨ ਬਾਅਦ ਪਤਾ ਲੱਗਦਾ ਜਦੋਂ ਸਾਰਾ ਕੁਛ ਕੰਮ ਹੋ ਜਾਂਦਾ, ਅੰਦਰਲੇ ਪਾਸੇ ਮਿਲ ਕੇ ਚੱਲ ਜਾਂਦੇ। ਬਾਅਦ ਚ ਕਹਿੰਦੇ ਆ ਜੀ ਇੱਥੇ ਜਾਰੀ ਕਈ ਸਿੰਗਰਾਂ ਦੀ ਵੱਡੇ ਵੱਡੇ ਅਹੁਦੇ ਵਾਲੇ ਨਾਲ ਹੈਗੀ ਆ, ਅਧਿਕਾਰੀਆਂ ਨਾਲ ਹੈਗੀ ਆ। ਜੇਕਰ ਅਧਿਕਾਰੀਆਂ ਨਾਲ ਉੱਚ ਜਾਰੀ ਹੈਗੀ ਇਹਦਾ ਮਤਲਬ ਇਹ ਨੀ ਕਿਸੇ ਚੀਜ਼ ਦਾ ਨਜਾਇਜ਼ ਫਾਇਦਾ ਚੁੱਕਿਆ ਜਾਵੇ। ਕੋਟਕਪੁਰਾ ਤੋਂ ਅੱਜ ਖਬਰ ਹੈ, 11 ਵਜੇ ਸਵੇਰੇ ਗੈਂਗਵਾਰ ਦੀ ਘਟਨਾ ਸਾਹਮਣੇ ਆਈ ਹੈ। 15 ਰਾਉਂਡ ਫਾਇਰ ਕੀਤੇ ਹੈ। ਇੱਕ ਨੌਜਵਾਨ ਜਿਹੜਾ ਫਿਰੋਜ਼ਪੁਰ ਦਾ ਰਹਿਣ ਵਾਲਾ ਸੀ, ਉਹਦੀ ਮੌਤ ਇਸ ਮਾਮਲੇ ਚ ਹੋਈ ਹੈ। ਹਾਲਾਂਕਿ ਹੋਰ ਵੀ ਦੋਸਤ ਸੀ, ਉਹਨਾਂ ਤੇ ਵੀ ਗੋਲੀਆਂ ਚਲਾਈਆਂ ਗਈਆਂ, ਪਰ ਦੌੜਨ ਵਿਚ ਕਾਮਯਾਬ ਹੋ ਗਏ, ਬਚ ਗਏ। ਕਹਿਣ ਦਾ ਮਤਲਬ ਇਹ ਹੈ ਕਿ ਗੈਂਗਵਾਰ ਦੀਆਂ ਘਟਨਾਵਾਂ ਦਿਨੋਂ ਦਿਨ ਵਧਦੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਤੇ ਵੀ ਪੁਲਿਸ ਨਜ਼ਰ ਰੱਖਦੀ ਹੈ। ਇਹ ਵੀ ਨਹੀਂ ਕਿ ਪੁਲਿਸ ਕੁਛ ਕਰ ਨਹੀਂ ਰਹੀ, ਪੁਲਿਸ ਕਰ ਰਹੀ ਹੈ, ਪਰ ਵੱਡੇ ਪੱਧਰ ਤੇ ਜਿਸ ਤਰ੍ਹਾਂ ਕਾਰਵਾਈ ਕਰਨ ਦੀ ਜ਼ਰੂਰਤ ਹੈ ਉਹ ਅਜੇ ਤੱਕ ਹੋ ਨਹੀਂ ਰਿਹਾ। ਬਹੁਤ ਸਾਰੇ ਗੈਂਗਸਟਰ ਅਜਿਹੇ ਆ ਜਿਹੜੇ ਇਸ ਦੁਨੀਆਂ ਤੇ ਹੁਣ ਹੈ ਨਹੀਂ ਗਏ, ਉਹਨਾਂ ਦੇ ਨਾਮ ਦੇ ਉੱਪਰ ਪੇਜ ਰਨਿੰਗ ਹੈ ਸੋਸ਼ਲ ਮੀਡੀਆ ਤੇ। ਉਹਨਾਂ ਨਾਲ ਸੰਬੰਧਿਤ ਜਿਹੜੀ ਨੌਜਵਾਨ ਪੀੜ੍ਹੀ ਹੈ, ਖਾਸ ਕਰਕੇ 16 ਤੋਂ ਲੈ ਕੇ 25 ਸਾਲ ਤੱਕ, 26-27 ਸਾਲ ਤੱਕ, ਬੜੇ ਹੁੱਬ ਕੇ ਹਥਿਆਰਾਂ ਦੇ ਨਾਲ ਫੋਟੋ ਪਾਉਂਦੇ ਆ। ਕਈ ਤਾਂ ਫੋਟੋ ਪਾ ਕੇ ਸ਼ੇਅਰ ਕਰਦੇ ਆ ਜੀ, ਫਲਾਨੇ ਨੇ ਫਲਾਨੇ ਨੂੰ ਅਟੈਕ ਕਰਦੇ ਆ, ਕੁਛ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਕਈ ਇਹ ਵੀ ਆ। ਹੁਣ ਆ ਅਜੇ ਤੱਕ ਮਾਮਲਾ ਮੈਂ ਦੱਸਿਆ ਕਿ ਜੈਪਾਲ ਵਾਲਾ ਠੰਡਾ ਨਹੀਂ ਹੋਇਆ, ਇਹੀ ਫੇਸਬੁੱਕ ਪੇਜ ਦੇ ਉੱਪਰ ਫਿਰ ਚਰਚਾਵਾਂ ਚੱਲ ਪਈਆਂ ਸੀ ਜੀ, ਐ ਕਰਦਾਂਗੇ, ਉਹ ਕਰਦਾਂਗੇ, ਸਾਡੇ ਭਰਾ ਨੂੰ ਏਦਾਂ ਕੀਤਾ। ਹੈਰਾਨੀ ਦੀ ਗੱਲ ਦੇਖੋ, ਜਦੋਂ ਸਾਹਿਬ ਜੀ ਉਹ ਮਾਮਲਾ ਚੰਡੀਗੜ੍ਹ ਵਾਲੇ ਪਾਸੇ ਹੋਇਆ ਸੀ, ਸ਼ਿਮਲੇ ਵਾਲੇ ਰੋਡ ਤੇ, ਉਸ ਵੇਲੇ ਉਹ ਨਾਮਵਰ ਗੈਂਗਸਟਰ ਸੀਗਾ ਜਿਹਦੀ ਕਾਲਕਾ ਸ਼ਿਮਲਾ ਰਾਜਮਾਰਗ ਤੇ ਮੌਤ ਹੁੰਦੀ ਹੈ, ਗੋਲੀਆਂ ਚਲਾਈਆਂ ਗਈਆਂ। ਉਤੋਂ ਕੁਝ ਕੁ ਘੰਟਿਆਂ ਬਾਅਦ ਹੀ 8-9 ਗਰੁੱਪਾਂ ਨੇ ਫੇਸਬੁੱਕ ਤੇ ਜਿੰਮੇਵਾਰੀ ਲੈਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਜੀ ਇਹਨੂੰ ਮਾਰਿਆ, ਅਸੀਂ ਇਹਨੂੰ ਮਾਰਿਆ। ਇਹਦਾ ਮਤਲਬ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਲੋਕ ਆਪਣਾ ਨਾਮ ਵੀ ਬਣਾਉਣਾ ਚਾਹੁੰਦੇ ਆ। ਕਈ ਅਜਿਹੇ ਆ ਜਿਹੜੇ ਇਹਨਾਂ ਲੋਕਾਂ ਨੂੰ ਵਰਤਦੇ ਆ, ਇਹਨਾਂ ਨੂੰ ਮੋਟੀ ਹੋ ਸਕਦਾ ਕਿ ਰਕਮ ਵੀ ਦਿੱਤੀ ਜਾਂਦੀ ਹੋਵੇ, ਇਸ ਕਰਕੇ ਨੌਜਵਾਨ ਇਹ ਰਾਹ ਚੁਣਦੇ ਆ। ਇਹ ਵੀ ਹੋ ਸਕਦਾ ਕਿ ਉਸ ਵੇਲੇ ਖੂਨ ਥੋੜਾ ਜਿਹਾ ਨਵਾਂ ਹੁੰਦਾ ਤੇ ਉੱਭਰਨਾ ਵੀ ਚਾਹੁੰਦੇ ਆ, ਬਦਮਾਸ਼ੀ ਵਿੱਚ ਪੈ ਕੇ ਇਸ ਤਰ੍ਹਾਂ ਲੱਗਦਾ ਹੋਵੇ ਕਿ ਸਾਡਾ ਨਾਮ ਬਣ ਜਾਏਗਾ, ਇਸ ਕਰਕੇ ਵੀ ਨੌਜਵਾਨ ਇਸ ਰਸਤੇ ਤੇ ਤੁਰਦੇ ਆ, ਜੋ ਮਾੜੀ ਗੱਲ ਹੈ। ਮੈਨੂੰ ਇਹ ਲੱਗਦਾ ਕਿ ਦਿਨੋਂ ਦਿਨ ਗੈਂਗਸਟਰ ਜਾਂ ਗੈਂਗਵਾਰ ਦੀਆਂ ਵੱਧ ਰਹੀਆਂ ਘਟਨਾਵਾਂ ਚਿੰਤਾ ਦਾ ਵਿਸ਼ਾ, ਸਰਕਾਰ ਨੂੰ ਇਹਦੇ ਬਾਰੇ ਕੁਛ ਨਾ ਕੁਛ ਵਿਚਾਰ ਜ਼ਰੂਰ ਕਰਨਾ ਪੈਣਾ। ਤੇ ਰੋਪੜ ਵਾਲੀ ਕੀ ਘਟਨਾ ਜੀ, ਉੱਥੇ ਸ਼ੂਟਿੰਗ ਚੱਲ ਰਹੀ ਸੀ ਤੇ MP ਸਾਹਿਬ ਪਹੁੰਚੇ ਸੀ, ਵਿਰੋਧ ਹੋਇਆ। ਰਵੀ ਕਿਸ਼ਨ ਹੈ MP ਜੀ, ਤੇ ਉਹ ਉਹਨਾਂ ਦੀ ਫਿਲਮ ਆਉਣੀ ਹੈ ਤੇ ਉਸ ਫਿਲਮ ਦੀ ਸ਼ੂਟਿੰਗ ਦੇ ਲਈ ਉਹਨਾਂ ਨੇ ਰੋਪੜ ਆਉਣਾ ਸੀ, ਤੇ ਰੋਪੜ ਜਦੋਂ ਪਹੁੰਚੇ ਆ ਉਸ ਵੇਲੇ ਕਿਸਾਨਾਂ ਨੂੰ ਭਿਣਕ ਲੱਗ ਗਈ ਹੈ। ਦੇਖੋ ਜਿਹੜੀ ਭਾਜਪਾ ਪਾਰਟੀ ਹੈ, ਇਹਦੇ ਨਾਲ ਸੰਬੰਧਿਤ ਕਿਸੇ ਵੀ ਮੰਤਰੀ ਦੇ ਜਾਂ ਆਗੂ ਦਾ ਕਿਤੇ ਪ੍ਰੋਗਰਾਮ ਹੁੰਦਾ ਹੈ ਤੇ ਜੇਕਰ ਕਿਸਾਨਾਂ ਨੂੰ ਭਿਣਕ ਲੱਗ ਜੇ ਤੇ ਉਹਨਾਂ ਦੇ ਜਹਾਜ਼ ਉਤਰਨ ਤੋਂ ਪਹਿਲਾਂ, ਗੱਡੀ ਰੁਕਣ ਤੋਂ ਪਹਿਲਾਂ ਕਿਸਾਨ ਉੱਥੇ ਪੜੇ ਹੁੰਦੇ ਆ, ਹੱਥਾਂ ਵਿੱਚ ਝੰਡੀਆਂ ਵੀ ਹੁੰਦੀਆਂ, ਕਈਆਂ ਦੇ ਡੰਡੇ ਵੀ ਹੁੰਦੇ ਆ, ਸਖ਼ਤ ਵਿਰੋਧ ਕੀਤਾ ਜਾਂਦਾ। ਹੁਣ ਇਹ ਬਾਲੀਵੁੱਡ ਅਦਾਕਾਰ ਹੈ ਰਵੀ ਕਿਸ਼ਨ, ਇਹਨੇ ਸ਼ੂਟਿੰਗ ਕਰਨੀ ਸੀ, ਮੋਰਿੰਡਾ ਦੇ ਕੋਲ ਟੰਗਰਾਲੀ ਪਿੰਡ ਹੈ, ਉੱਥੇ ਜਦੋਂ ਪਹੁੰਚਦਾ ਤੇ ਸੈੱਟ ਲਗਾਇਆ ਗਿਆ, ਉੱਥੇ ਪੁਲਿਸ ਵੀ ਮੌਜੂਦ ਹੈ, ਰੰਗ ਬਿਰੰਗੇ ਸਾਰੀਆਂ ਹੋਲੀਆਂ ਸੈੱਟ ਲਗਾਇਆ ਗਿਆ, ਕਿਉਂਕਿ ਸ਼ੂਟਿੰਗ ਕੁਛ ਕੁ ਸਮੇਂ ਲਈ ਕਰਨੀ ਸੀ। ਕੋਸ਼ਿਸ਼ ਤਾਂ ਇਹਨਾਂ ਨੇ ਇਹ ਕੀਤੀ ਸੀ ਕਿ ਛੋਟਾ ਜਿਹਾ ਪਿੰਡ ਆ, ਬਹੁਤਾ ਰੌਲਾ ਨਹੀਂ ਪੈਣਾ ਕਿਸੇ ਦੇ ਘਰ ਦੇ ਵਿੱਚ, ਚਲੋ ਸਾਰਾ ਕੁਛ ਕੰਮ ਨਿਪਟਾ ਕੇ ਜਲਦੀ ਜਲਦੀ ਸ਼ਾਰਟ ਲੈ ਕੇ ਚੱਲ ਜਾਂਗੇ। ਪਰ ਉਹ ਦਿੱਲੀ ਦੀਆਂ ਸਰਹੱਦਾਂ ਤੇ ਜਿਹੜੇ ਬੈਠੇ ਆ, ਨਿਗਾਹ ਉਹਨਾਂ ਦੀਆਂ ਬਹੁਤ ਤੇਜ਼ ਹੈ, ਕਿਉਂਕਿ ਪਿੰਡ ਪਿੰਡ ਦੇ ਵਿੱਚ ਜਦੋਂ ਬੋਰਡਿੰਗ ਹੋਰਡਿੰਗ ਲੱਗੀ ਹੈ ਕਿ ਇਹਨਾਂ ਪਾਰਟੀ ਦੇ ਆਗੂਆਂ ਦਾ ਜਾਂ ਬੰਦਿਆਂ ਦਾ ਆਉਣਾ ਮਨਾ, ਇਹਨਾਂ ਨੂੰ ਪਿੰਡ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ, ਇਹਦਾ ਮਤਲਬ ਨਿਗਾਹ ਪੈ ਗਈ ਹੋਣੀ ਹੈ, ਕਿਸੇ ਨੇ ਕਿਸੇ ਨੂੰ ਦੱਸ ਦਿੱਤਾ ਹੋਣਾ। ਖਮਿਆਜ਼ਾ ਬੀਜੇਪੀ ਦੇ ਲੀਡਰਾਂ ਨੂੰ ਹੁਣ ਭੁਗਤਣਾ ਇਸੇ ਗੱਲ ਦਾ ਪੈਰ ਹੈ ਕਿ ਕਿਸਾਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਅਦਾਕਾਰ ਹੈ, ਚਾਹੇ ਕਲਾਕਾਰ ਹੈ, ਚਾਹੇ ਮੰਤਰੀ ਹੈ, ਚਾਹੇ ਸੰਤਰੀ ਹੈ ਤੇ ਚਾਹੇ ਕੋਈ ਸਿਹਤ ਮੰਤਰੀ ਹੈ ਸਾਡੇ, ਕਿਸੇ ਵੀ ਹੋਣ, ਉਹਨਾਂ ਨੂੰ ਹਰ ਇੱਕ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ।
हाल ही विच वैसे जिहड़ी मोरिंडा विच शूटिंग होनी सीगी इहदा मामला पिछले तीन चार दिन तो गरमाया सी, लोकां नूं पता सी कुछ ना कुछ इस पिंड विच होना है, हालांकि नाम सामने नहीं आ रहा सीगा। अचानक जदों आ गया ते अगलिआं ने तोड़ दित्ते डंडो डंडी चल गए आराम नाल, उस तों बाद कम कुम लपेट के सैट चल रहा पिया आ। पुलिस ने कार्रवाई करनी है, हुण पुलिस ने केस दर्ज करने है कुछ कु बंदिआं ते, अणपछातिआं ते पर्ची करदे आ चाहे जाण पछाण वाले करदे आ, ते इह तां हुण देखणा पैणा। पर इन्ना जरूर है समान समेटण नूं उन्हीं उन्ना समां लाया नहीं जिन्ना सजाउंदा रहि गए। जी ते श्री दरबार साहब दा मॉडल कित्थे बणाता सी पार्क जी? दरबार साहब दा मॉडल दिल्ली विच बणाया जा रहा सी पार्क विच, उत्थे दिल्ली सिख गुरुद्वारा प्रबंधक कमेटी दे प्रधान है मनजिंदर सिंह सिरसा, पंजाबी बाग आ उत्थे, ते उत्थे इह मॉडल बनाया जा रहा सी। लंबे समय तो इस गल की चर्चा सी, बीबी जगीर कौर ने भी इस चीज का विरोध किया सी, पर उस तो उत्थले भी कोई मामला बहुता सॉल्व होया नहीं। हुण सिरसा हुणी आप पहुंचे उत्थे, ध्यान विच जदों आया वह कहिंदे इस तरह यह मनाही है, मर्यादा दे उल्ट है, इस करके किसी भी तरीके दे नाल यह मॉडल प्रवान नहीं किया जाएगा। इस मामले से उन्होंने साहब जी वह मॉडल ढवा दिता है। हैरानी की गल ए है मॉडल ढवाता ठीक है, क्योंकि बहुत सारे लोग है जिन्हों के नाल श्री हरिमंदर साहब की आस्था जुड़ी है, तो यह भी कहा गया कि इस तरह का मॉडल होर किते प्रवान नहीं किया जाएगा। उत्थे देखो कुतुब मीनार दे भी मॉडल है, होर भी बहुत सारे मॉडल है, कहते सानू इस किसी चीज का मतलब नहीं, जो बनाना बनाओ, पर श्री दरबार साहब का मॉडल उत्थे नहीं बनाया जाना चाहिए। जी ठीक है, भावना है, सत्कार है, वखरा विषय। दूसरे पासे आ जाओ, गंगसर गुरुद्वारे का मामला अजे तक ठंडा नहीं होया सी। अज एक होर खबर आउंदी है कि एक गुरुद्वारा साहब के पाठी सिंह ने हरकत की उत्थे एक छोटी बच्ची दे नाल। गल सामने पहला तो मनन नूं तैयार नहीं सीगा, जदों पिंड वालियां दी खबर दसी गई ते उन्होंने सीसीटीवी कैमरा चोरी चपे लगा दिता। एक हफ्ते बाद उसे तरह की घटना फिर वापरदी है, तो फिर उस बंदे नूं बड़े अफसोस ना कहना पैंदा, उस बंदे नूं घुमाया गया अफसोस ना, इस करके क्योंकि जिस तरह यह जुड़े है जिस तरह का काम उत्थे कीता जांदा है आस्था दे नाम दे उपर, तो नहीं होना चाहिए। इहनूं फिर जदों भाईचारे दे विच अजिही खबर जांदी है तो बड़ा अफसोस हुंदा है। बीबी जगीर कौर हुणी लंबे समय तो कहंदे कि असीं एक्शन लैंदे आ इस तरह दीआं जेकर घटनावां हुंदीआं ते खिलाफ, गंगसर गुरुद्वारे नूं लै के अजे तक कोई भी वड्डी कार्रवाई सिवाए दो जणिआं नूं गिरफ्तार कीते, बाद चर्चा चली कि दो जणे होर फड़ लए आ, मामला ठप्प होके रह गया। क्यों? क्योंकि श्रोमणी गुरुद्वारा प्रबंधक कमेटी दे कुछ क मैंबरां दी यारी उन्हां बंदिआं दे नाल बहुत गहरी आ, इस करके काम ठप्प होके रह गया। खूह दे विचों बोतलां मिलीआं, मास मिलिया लिफाफिया दे विच, होर भी इतराजोग समगरी मिली, बड़ा समान मिलिया उत्थों गुरुद्वारा साहब तो। अजे तक कमेटी ने श्रोमणी गुरुद्वारा प्रबंधक कमेटी ने कमेटी बनाती है जी, मामला कहते पुलिस कोल भी पहुंच गया, असी मामला दर्ज भी कराता, गिरफ्तारियां भी हो गई, इतने काम ठप हो गया, नहीं वह अजे तक खत्म नहीं आया। तुहानू एक खबर होर दसदी है, पता नहीं साहब जी धार्मिक स्थान अजिहे किन्ने है जिथे इस तरह दी घटनावां वारदातां हुंदियां, हुंदा यह है कि एक दो चीजा बहर आ जांदियां, बहुत सारिया दब के रह जांदियां। इन्ना जरूर है कि लोगों की आस्था जेकर धार्मिक स्थानां नाल जुड़ी है तो वह जुड़ी रहन देनी चाहिए है, जेहड़े लोग इस तरह दियां घटनावां नूं अंजाम दिंदे आ इन्हां दे खिलाफ ठोक बजा के कार्रवाई होनी चाहिए है। पर दिल्ली का वखरा विच है, सिख संगत दे नाल जुड़िया हुआ है, श्री दरबार साहब का मॉडल होर किसी भी उसकी रीस नहीं की जा सकती, इस करके सिरसा उन्होंने उस चीज का विरोध किया, उत्थे पहुंच के तड़वा दिता। जी ਇਹ ਵੀ ਗੱਲ ਹੈ, ਚਲੋ ਚੰਗਾ ਹੋਇਆ ਜਿਹੜਾ ਕੁਛ ਜੇ ਮਸਲਾ ਠੱਲਿਆ ਗਿਆ। ਇਮਰਾਨ ਹੋਰਾਂ ਨੇ ਫਿਰ ਧਮਕੀ ਦਿੱਤੀ ਹੈ ਜੀ, ਤੇ ਇੱਕ ਬਿਆਨ ਦਿੱਤਾ ਜਿਹੜੇ ਦੀ ਮੈਂ ਗੱਲ ਕਰਦਾ ਸੀ, ਕਹਿੰਦਾ ਜਿਹੜੇ ਛੋਟੇ ਕੱਪੜੇ ਪਾਉਂਦੀਆਂ ਔਰਤਾਂ ਬਲਾਤਕਾਰ ਦੇ ਵਾਸਤੇ ਜਾਂ ਮਰਦਾਂ ਨੂੰ ਉਕਸਾਉਣ ਦੇ ਵਾਸਤੇ ਜ਼ਿੰਮੇਵਾਰ ਹੈ, ਕਿਹੜੇ ਪਾਸੇ ਨੂੰ ਚੱਲ ਪਿਆ ਬੰਦਾ? ਤਾਂ ਸਿਆਣਾ ਸੀ, ਸਿਆਣਾ ਬੰਦਾ ਸਮਝ ਨਹੀਂ ਆਉਂਦੀ ਕਿੱਦਾਂ। रसूल हमजा तोप की जो किताब पढ़ीए तो वह बहुत गल्ला इस तरह दिखते हैं जिड़िया बंदा अपने आप दे विच सोच के हैरान हो जाता। दो साल की उम्र तो बच्चा बोलना शुरू करता तो 60 साल तक उम्र हो जाती है, बंदे समझ नहीं आती कि उन्हें बोलना की है। इमरान खान की उम्र भी हुण थोड़ी जी ज्यादा ही होनी है, घट भी हो सकती 2-4 साल, पर अजे तक पता नहीं किस तरह की सोच लैके बैठे है, जिस तरह की बयानबाजी की जा रही है। इमरान खान ने शरीरक शोषण या जौन शोषण ਦੀਆਂ ਘਟਨਾਵਾਂ ਨੂੰ ਛੋਟੇ ਕੱਪੜਿਆਂ ਦੇ ਨਾਲ ਜੋੜ ਦਿੱਤਾ। ਇਹ ਕੋਈ ਪਹਿਲੀ ਵਾਰ ਨਹੀਂ ਕਿਸੇ ਦੇਸ਼ ਦੇ ਮੰਤਰੀ ਨੇ ਧਿਆਨ ਦਿੱਤਾ, ਭਾਰਤ ਵਾਲੇ ਪਾਸੇ ਵੀ ਇੱਕ ਵਾਰ ਥੋੜੇ ਦਿਨ ਹੋਏ ਇੱਦਾਂ ਦਾ ਧਿਆਨ ਦਿੱਤਾ। ਉਹਨਾਂ ਦੀ ਸੋਚ ਵੀ ਇਸ ਤਰ੍ਹਾਂ ਦੀ ਹੈ, ਇਮਰਾਨ ਖਾਨ ਦੀ ਸੋਚ ਵੀ ਇਸ ਤਰ੍ਹਾਂ ਦੀ ਹੈ, ਇਹ ਛੋਟੀ ਸੋਚ ਦੇ ਮਾਲਕ ਨੇ ਇਸ ਤਰ੍ਹਾਂ ਲੱਗਦਾ।
हालांकि अपने देश इन्हां दे कट्टरता करके इस तरह का बयान दिता हो सकता। दूसरे पासे जिहड़ी इन्हां ने गल कही है कश्मीर का मुद्दा चुकण की कोशिश की, कश्मीर मुद्दे नूं लैके इमरान खान का कहना है कि मसला जेकर गलबात नाल ठीक हुंदा तां ठीक है, फिर तां सानूं एटम बंब की लोड़ भी नहीं पैनी। ये एटम बंब वाली गल विच कित्थों आ जांदी है हर बार गलबात नूं लैके। पाकिस्तान के कई मंत्री शेख रशीद होवे चाहे कोई होर होवे, कदी कहिंदे असीं पाइया पाइया दे परमाणु बंब बना के रखे आ, कदी किसे ग्रामां च कहिंदे आ, ये गल जचदी जी नहीं। जे तुसीं कश्मीर मुद्दे ते लैके गलबात करनी है, एक पासे इमरान खान का यह कहना है कि अमरीका के राष्ट्रपति जो बाइडन के नाल कश्मीर मसले की गलबात की जाएगी, डोनाल्ड ट्रंप के नाल भी गलबात होंदी है, वो बिना ब्याह दे विच कई फुफड़ हुंदे अगे होके नचते रहते हैं। डोनाल्ड ट्रंप ने भी कई बार अजिही कोशिश की है कि मैं विचोला बनता जी मैं गलबात करा। डोनाल्ड ट्रंप उन्होंने ये गल्लां कई बार कही है, हालांकि साढ़े भारत तो यह बयान गया कि देश का अंदरूनी मामला असीं सॉल्व करवा सकते हैं। उस तों बाद जदों डोनाल्ड ट्रंप ने भारत आना सी जदों राष्ट्रपति सी अमरीका दे, तो उस वेले यह गल चुकी है। हुण यही मामला निजी तौर ते किसी चैनल नाल इंटरव्यू के दौरान इमरान खान ने जो बाइडन उन्हां नूं कहता कि जेकर उन्हां दा नाम लैता कि जेकर वह चाहुण ते यह मसला हल करवा सकते ने। हालांकि मसला दो देशां दा बैठ के होना है, अंदरूनी तौर अंदरूनी मसला है, गलबात करके होना है, पर एटम बंब विचों गलबात कित्थों आ जांदी इह समझने लगी। एक गल होर कही है, वह कहिंदे है कि जेकर कश्मीर दे मुद्दे दा हल बैठ के हुंदा ते लोक सभ्याचारी हो जाणगे, संस्कारी हो जाणगे। गल तां बिल्कुल ठीक है, वह तां है जेकर मामला सॉल्व हुंदा, नहीं तां इदां थोड़ी है कि एक दिन मुलाकात गलबात करन लई गल तोरन दी गल कही जांदी है, अगले दिन कहा जांदा कि असीं सीज फायर नहीं करांगे, उस तों तीजे दिन फिर खबरां आ जांदियां कि बॉर्डर दे उपर गोली चली है, फिर साडे आले पासे भी कई जवान शहीद हुंदे आ, पाकिस्तान दे कई फौजी मरदे आ। मतलब यही है कि किसी ना किसी पासे गल लगनी चाहिए है, मसला जेकर हल होना है तो गलबात नाल ही होना है। आ धमकियां जिहड़ियां इमरान खान वालों दित्तियां जा रही है ते जिस तरह की बयानबाजी की जा रही है, यह लगता नहीं कि अपने इशारियां ते हो रहा, इदां लगता है कि किसी के इशारियां ते कम चलता जी। उथे इशारे ही कोई होर करदा ना, यह तो गल सही है, नहीं तो जिहड़ा भी बंदा हुंदा इन्ना तो नहीं सठिया जांदा। गल तो यह है कि मसला हल होना चाहिए, इन्हां नूं ऐ लगदा कि जे मसला हल हो गया फिर गांह असीं की करांगे। उही गल है ना, एक बंदा केले विच ही आंदा सी, थोड़े वर्गा बंदा गया, ताजी तनखाह मिली सी, कहिंदा सारी दे दे, कहिंदा बल्ले मां दे पुत्ता जे सारी वेच ते मैं बाकी टाइम च की करूंगा। सो यह भी लगदा कि मुद्दे जिहड़े आ ना कोई भी होण, जे उह निबड़ गए जी फिर उदू बाद की करनगे बंदे। ते ओलंपिक्स भारत 21 सालां बाद पंजाब वालियां नूं नुमाइंदगी दे रहा फिर कप्तानी दी। बिल्कुल सुनैब जी, 21 साल बाद पंजाब का जो नौजवान है मनदीप सिंह, टोक्यो च ओलंपिक होनी है ते उत्थे भारतीय हाकी टीम की कप्तानी करनी है उस नौजवान ने। जिला जलंधर का पिंड मिठापुर है, उत्थों का एग्जाम्पल है। संसारपुर दे विच हॉकी खेडी जाती है ते हॉकी का गढ़ मनिया जाता है, जिथों वड्डे वड्डे खिडारी निकले है। आ हुण विधायक ने प्रगट सिंह, वह भी उत्थों ही निकले है, होर भी बहुत सारे पंजाब दीयां शख्सियतां ने। ओलंपियन बलवीर सिंह मिठापुर दे ही है ना मेरे ख्याल च। जी जी बिल्कुल। हुण ए स्नैप जी देखो, हुण उत्थे संसारपुर दे विच सारे इकट्ठे हुंदे आ, ग्राउंड है जिथे सारे खेलदे आ। ओलंपियन बलवीर सिंह सोटी हुणां नूं मिलण दा समां भी मिलिया, उत्थे भी मुलाकात उन्हां नाल होई सी ते बहुत सारियां हॉकी नूं लैके गल्लां बातां हुंदियां रहिंदियां। पर अज दे समें विच जिस तरह स्पोर्ट्स नूं जरूरत है, बहुत सारे खिडारी इस चीज नूं लैके रोंदे आ कि सरकारां काम कर नहीं रहियां। सज्जन टीमा हुणा भी बास्केटबॉल दे बड़े तकड़े प्लेयर रहे, उन्हां ने भी एक बार इस गल दा जिक्र कीता सी। प्रगट सिंह हुणा ने भारतीय टीम च जदों खेलदे सी हॉकी, बार्सिलोना 1992 एंटलाटा 1996 विच कप्तानी कीती है। पर उस तों बाद हुण मनप्रीत सिंह नूं मौका मिलिया है, बड़ी खुशी की गल है क्योंकि ओलंपिक खेडां दे उपर अजे तक तां इस चीज का साया कि उत्थे गेमां होणियां जां नहीं होणियां। हालांकि जापान के प्रधानमंत्री योशिदे सुगा ने यह गल कही है कि एमरजेंसी हटा देनी है अपना क्योंकि हालात ठीक हो रहे हैं। टोक्यो 2020 होनी थी, कम लंबा चलता गया, अजे तक स्पष्ट पूरा नहीं होया, डेढ़ कु महीने का समा बचा गेमां नूं, पर हां उम्मीद पूरी है कि हो सकती है। उहदे विच इस वक्त मनप्रीत सिंह कप्तानी करनगे। दूसरे पासे एक होर जिहड़ी चंगी खबर है, उह ये है कि तेजिंदर पाल सिंह तूर है, उन्होंने भी क्वालीफाई कर लिया टोक्यो ओलंपिक के लिए।
ਵਧਾਈਆਂ ਉਹਨਾਂ ਨੂੰ ਵੀ ਦਿੱਤੀਆਂ ਜਾ ਰਹੀਆਂ। ਇਹ ਸ਼ਾਰਟਪੁੱਟ ਥਰੋ ਦੇ ਨਾਲ ਇਹਨਾਂ ਦੀ ਗੇਮ ਹੈ ਤੇ ਪਹਿਲਾਂ ਵੀ ਚੰਗੇ ਕੌਮੀ ਰਿਕਾਰਡ ਇਹਨਾਂ ਦੇ ਨਾਮ ਹੈਗੇ ਹੈ। ਇਸ ਵਾਰ ਇਹਨਾਂ ਨੇ ਕੁਆਲੀਫਾਈ ਕੀਤਾ, ਇਹ ਵੀ ਬੜੀ ਵੱਡੀ ਗੱਲ ਹੈ ਤੇ ਉਮੀਦ ਇਹਨਾਂ ਤੋਂ ਵੀ ਪੂਰੀ ਹੈ ਆਉਣ ਵਾਲੇ ਸਮੇਂ ਚ ਓਲੰਪਿਕ ਚ। ਜੀ ਇਹ ਵੀ ਵਧੀਆ ਗੋਲਾ ਸੱਟਣ ਫੇਰ ਹੀ ਮੰਨਿਆ ਜਾਊਗਾ ਹਨਾ ਜੀ, ਤੇ ਗੱਲ ਜੀ ਬਣ ਜੂਗੀ। ਖੇਡਾਂ ਦੀ ਗੱਲ ਜ਼ਰੂਰ ਮੇਰੇ ਖਿਆਲ ਦੇ ਵਿਚ ਸਾਡੇ ਵਾਸਤੇ ਰਾਹਤ ਵਾਲੀ ਵੀ ਹੈ ਕਿ ਦੇਖ ਲਓ ਕਿੰਨੇ ਮੌਕੇ ਆਏ ਨੇ ਜਦੋਂ ਭਾਰਤ ਦੀ ਨੁਮਾਇੰਦਗੀ ਸਾਡੇ ਹਾਕੀ ਟੀਮ ਦੇ ਵਿਚੋਂ ਖਾਸ ਕਰਕੇ ਸਾਡੇ ਪੰਜਾਬੀਆਂ ਦੇ ਹਿੱਸੇ ਆਈ ਹੈ, ਪਰ ਫਿਰ ਵੀ ਪਤਾ ਨਹੀਂ ਕਿਉਂ ਕਿਤੇ ਨਾ ਕਿਤੇ ਖੇਡਾਂ ਦੇ ਵਿਚ ਕਾਫੀ ਕੁਛ ਹੈ ਜਿਹੜਾ ਹੋਣਾ ਚਾਹੀਦਾ ਸੀ ਉਹ ਨਹੀਂ ਹੋ ਰਿਹਾ, ਤੇ ਜੋ ਨਹੀਂ ਹੋ ਰਿਹਾ ਉਧਰ ਜ਼ਰੂਰ ਧਿਆਨ ਦੇਣ ਦੀ ਲੋੜ ਹੈ ਸਰਕਾਰ ਨੂੰ ਵੀ ਤੇ ਸਰਦਾਰ ਨੂੰ ਵੀ, ਸਰਦਾਰ ਮੋਦੀ। ਤੇ ਜੀ ਲਾਈਨ ਵਾਲੀ ਜੀ ਡਰੋਪ ਹੋ ਗਈ ਸੀ ਉਹਨਾਂ ਦੀ, ਦੁਬਾਰਾ ਜੋੜਦੇ ਹਾਂ ਨਵਜੀਤ ਹੋਰਾਂ ਨੂੰ, ਸਾਂਝ ਪਾਉਣੇ। ਹਾਂਜੀ ਨਵਜੀਤ ਜੀ ਇੱਕ ਚੀਜ਼ ਦੱਸਿਓ, ਆਹ ਰੈਫਰੀਜਰੇਟਰ ਚਾਹੀਦਾ ਫਿਰ ਕਰੋਨਾ ਦਾ ਟੀਕਾ ਕਿੱਥੋਂ ਲਵਾ ਕੇ ਲਿਆਉਣਾ ਪਊ? ਜੀ ਮੈਂ ਕਿਹਾ ਕਰੋਨਾ ਦਾ ਟੀਕਾ ਲਵਾ ਕੇ ਕਹਿੰਦੇ ਰੈਫਰੀਜਰੇਟਰ ਮਿਲ ਜੂਗਾ, ਕਿੱਥੋਂ ਲਵਾਈਏ? ਰੈਫਰੀਜਰੇਟਰ ਕਰਕੇ ਕੋਰੋਨਾ ਦਾ ਟੀਕਾ ਅੱਜ ਕੱਲ ਕਈ ਲੋਕਾਂ ਵੱਲੋਂ ਲਗਾਉਣ ਦੀਆਂ ਚਰਚਾਵਾਂ ਚੱਲਦੀਆਂ ਪਈਆਂ ਨੇ। ਖਬਰ ਇੰਦੌਰ ਤੋਂ ਆ ਜੀ, ਇੰਦੌਰ ਵਿਚ ਇਹ ਸਕੀਮ ਸ਼ੁਰੂ ਕੀਤੀ ਗਈ ਹੈ ਕਿ ਜੇਕਰ ਤੁਸੀਂ ਕੋਰੋਨਾ ਵਾਇਰਸ ਦਾ ਟੀਕਾ ਲਗਵਾਉਣੇ ਵੈਕਸੀਨ ਲਗਵਾਉਣੇ ਆ, ਇੱਕ ਮੁਹਿੰਮ ਆ ਲੋਕਾਂ ਨੂੰ ਉਤਸ਼ਾਹਿਤ ਕਰਨ ਲਈ ਕਿ ਤੁਹਾਨੂੰ ਬੱਸ ਦੇ ਸਫ਼ਰ ਤੋਂ ਮੁਫ਼ਤ ਸਫ਼ਰ ਤੋਂ ਲੈ ਕੇ ਰੈਫਰੀਜਰੇਟਰ ਤੱਕ ਦਿੱਤਾ ਜਾਏਗਾ। ਵੱਖ ਵੱਖ ਤੋਹਫੇ ਦਿੱਤੇ ਜਾ ਰਹੇ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਵੈਕਸੀਨ ਨੂੰ ਵੈਕਸੀਨ ਦੀ ਪ੍ਰਕਿਰਿਆ ਤੇਜ਼ ਕੀਤੀ ਜਾਵੇ, ਲੋਕਾਂ ਤੱਕ ਜਲਦੀ ਜਲਦੀ ਟੀਕਾਕਰਨ ਹੋਵੇ ਤੇ ਜਲਦੀ ਜਲਦੀ ਲੋਕ ਠੀਕ ਹੋਣ। ਹਾਲਾਂਕਿ ਸਥਾਈ ਤੌਰ ਤੇ ਇਲਾਜ ਨਹੀਂ ਗਾ, ਪਰ ਸਰੀਰ ਨੂੰ ਅੰਦਰੂਨੀ ਤੌਰ ਤੇ ਉਹਨਾਂ ਉਸ ਬਿਮਾਰੀ ਨਾਲ ਲੜਨ ਦੇ ਯੋਗ ਥੋੜਾ ਬਹੁਤਾ ਜ਼ਰੂਰ ਬਣਾ ਦਿੰਦੀ ਹੈ ਜੇਕਰ ਵੈਕਸੀਨ ਲੱਗੀ ਹੁੰਦੀ ਹੋਵੇ ਤਾਂ। ਸਰਕਾਰ ਇਸ ਕਰਕੇ ਹੁਣ ਚਾਹੁੰਦੀ ਹੈ ਕਿ 28 ਕਰੋੜ ਦੀ ਆਬਾਦੀ ਨੂੰ ਤਾਂ ਟੀਕਾ ਲੱਗ ਗਿਆ ਹੈ, ਪਹਿਲੀ ਦੂਜੀ ਦੇ ਵਿਚ ਮਿਲਾ ਕੇ ਕੁੱਲ ਉਹਨਾਂ ਨੇ ਜਿਹੜੇ ਅੰਕੜੇ ਜਾਰੀ ਕੀਤੇ ਆ, ਹੋਰਾਂ ਲੋਕਾਂ ਤੱਕ ਵੀ ਪਹੁੰਚੇ ਇਸ ਤਰ੍ਹਾਂ ਦੀ ਮੁਹਿੰਮ ਚਲਾਈ ਜਾ ਰਹੀ ਹੈ। ਇਹ ਖ਼ਬਰ ਇੰਦੌਰ ਤੋਂ ਆ ਜਿੱਥੇ ਇੱਕ ਪ੍ਰਾਈਵੇਟ ਏਜੰਸੀ ਹੈ ਉਹਨਾਂ ਨੇ ਇਹ ਉਪਰਾਲਾ ਕੀਤਾ। ਨਵਲੱਖਾ ਬੱਸ ਸਟੈਂਡ ਹੈ, ਉੱਥੇ ਕੇਂਦਰ ਬਣਿਆ ਕੋਰੋਨਾ ਟੀਕੇ ਦਾ ਤੇ ਉੱਥੇ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਜੀ ਚੰਗੀ ਗੱਲ ਹੈ ਜੀ, ਔਰ ਇੱਕ ਕਿਸੇ ਹੋਰ ਮੁਲਕ ਦੇ ਵਿਚ ਵੀ ਮੁਹਿੰਮ ਸ਼ੁਰੂ ਕੀਤੀ ਗਈ ਸੀ, ਖਾਸ ਕਰਕੇ ਅਮਰੀਕਾ ਦੇ ਵਿਚ, ਉੱਥੇ ਵੀ ਕਾਫੀ ਰਾਹਤ ਭਰੇ ਪੈਕੇਜ ਨੇ ਜੋ ਉੱਥੇ ਜਾ ਕੇ ਕਿਸੇ ਨੇ ਲਵਾਉਣੀ ਹੈ ਤਾਂ ਠੀਕ ਹੈ, ਪਰ ਉੱਥੇ ਜਾਨ ਨਹੀਂ ਦੇਣਗੇ ਵੈਕਸੀਨ ਲਾਏ ਤੋਂ ਬਿਨਾਂ। ਤੇ ਚਾਈਨਾ ਵਾਲੇ ਕੀ ਕਹਿੰਦੇ ਆ ਜੀ, ਉਹਨਾਂ ਦੀ ਸੁਣਾ ਦਿਓ ਕੋਈ। ਚਾਈਨਾ ਦੇ ਵਿਚ ਕੋਰੋਨਾ ਵਾਇਰਸ ਦੇ ਕੇਸ ਕੁਛ ਕੁ ਸ਼ਹਿਰਾਂ ਵਿਚ ਦੁਆਰਾ ਤੇਜ਼ ਰਫ਼ਤਾਰ ਨਾਲ ਫੈਲ ਰਹੇ ਆ। ਦੋਸ਼ ਸਮੇਂ ਸਮੇਂ ਤੇ ਚਾਈਨਾ ਤੇ ਇਹ ਲੱਗਦੇ ਆ ਕਿ ਕੋਰੋਨਾ ਵਾਇਰਸ ਫੈਲਾਏ ਭਾਈ ਇਨ੍ਹਾਂ ਨੇ, ਪਰ ਜਦੋਂ ਕਿ ਕੇਸ ਦੇਖਦੇ ਆ ਕਿ ਉਥੇ ਤੇਜ਼ ਰਫ਼ਤਾਰ ਇੰਨੀ ਹੈ ਨੀ ਜਿੰਨੀ ਬਾਕੀ ਦੇਸ਼ਾਂ ਚ ਹੈ। 91,629 ਅੱਜ ਤੱਕ ਕੁੱਲ ਕੇਸ ਆਇਆ ਚਾਈਨਾ ਵਿਚ ਤੇ 4,636 ਮੌਤਾਂ ਹੋਈਆਂ। ਦੋਸ਼ ਇਹ ਵੀ ਲੱਗਦੇ ਆ ਕਿ ਚਾਈਨਾ ਨੇ ਮੌਤਾਂ ਲੁਕੋਈਆਂ ਤੇ ਕੇਸ ਵੀ ਲੁਕੋਏ। ਜਿਹੜੇ ਸਭ ਤੋਂ ਪਹਿਲਾਂ ਵਿਗਿਆਨੀ ਸੀ, ਡਾਕਟਰ ਸੀ ਜਿਹੜੇ ਬਿਮਾਰ ਹੋਏ ਸੀ, ਜਿਹਦੇ ਉਪਰ ਦੱਸਿਆ ਜਾ ਰਿਹਾ ਕਿ ਇਸ ਉਹਦੇ ਉਪਰ ਅਸਰ ਗਲਤ ਹੋ ਗਿਆ ਸੀਗਾ ਟੀਕੇ ਦਾ ਤੇ ਕੋਰੋਨਾ ਵਾਇਰਸ ਦਾ ਉਹ ਸ਼ਿਕਾਰ ਸੀ। ਹਾਲਾਂਕਿ ਕੁਛ ਸਮੇਂ ਬਾਅਦ ਇਹ ਵੀ ਪਤਾ ਲੱਗਿਆ ਸੀ ਕਿ ਉਹਦੀ ਮੌਤ ਵੀ ਹੋ ਗਈ ਹੈ। ਕਈ ਤਰ੍ਹਾਂ ਦੇ ਸਵਾਲ ਸਨੈਪ ਜੀ ਉਸ ਤੋਂ ਬਾਅਦ ਉੱਠੇ। ਹੁਣ ਕੋਰੋਨਾ ਵਾਇਰਸ ਲਈ ਸਭ ਤੋਂ ਪਹਿਲਾਂ ਤਾਂ ਵੁਹਾਨ ਦੀ ਉਸ ਲੈਬ ਨੂੰ, ਵੁਹਾਨ ਦੇ ਸ਼ਹਿਰ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ। ਅਧਿਕਾਰਿਕ ਤੌਰ ਤੇ ਇਸ ਚੀਜ਼ ਦੀ ਪੁਸ਼ਟੀ ਕੋਈ ਨੀ ਕਰਦਾ, ਫਰਾਂਸ ਵੀ ਨੀ ਕਰਦਾ ਕਿ ਫਰਾਂਸ ਨੇ ਚਲੋ ਘੱਟ ਹੀ ਕਰਨੀ ਕਿਉਂਕਿ ਲੈਬ ਉਹਨਾਂ ਦੀ ਉੱਥੇ ਸਾਰਾ ਸਮਾਨ ਹੋਣ ਜਾਂਦਾ। ਆਸਟ੍ਰੇਲੀਆ ਨੇ ਵਿਰੋਧ ਕੀਤਾ, ਨਿਊਜ਼ੀਲੈਂਡ ਨੇ ਕੀਤਾ, ਭਾਰਤ ਵਾਲੇ ਪਾਸੇ ਅਮਰੀਕਾ ਸਭ ਤੋਂ ਵੱਧ, ਯੂਕੇ ਨੇ ਵੀ ਗੱਲ ਚੁੱਕੀ ਹੈ, ਹੋਰ ਕਈ ਤਾਂ ਨੇ ਵੀ, ਹੋਰ ਵੀ ਕਈ ਦੇਸ਼ ਹੈ ਕਿ ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਕੋਰੋਨਾ ਵਾਇਰਸ ਦੀ ਉਤਪਤੀ ਕਿਵੇਂ ਹੋਈ। ਹੁਣ ਚੀਨ ਦਾ ਇੱਕ ਸ਼ਹਿਰ ਹੈ ਗੁਆਂਗਡੋਂਗ, ਹੁਣ ਉਥੇ ਵੱਡੇ ਪੱਧਰ ਤੇ ਕੋਰੋਨਾ ਵਾਇਰਸ ਦੇ ਕੇਸ ਤੇਜ਼ ਰਫ਼ਤਾਰ ਨਾਲ ਵੱਧਦੇ ਪਏ ਹੈ। ਚਿੰਤਾਵਾਂ ਸਰਕਾਰ ਦੀਆਂ ਵਧੀਆਂ ਜ਼ਰੂਰ ਹੈ, ਉਹ ਕਰਦੇ ਕੀ ਹੈ, ਉਹ ਇਹ ਨੀ ਕਹਿੰਦੇ ਕਿ ਅਸੀਂ ਇੱਕ ਹਫ਼ਤੇ ਦਾ ਲਾਕਡਾਊਨ ਲਗਾਉਂਦੇ ਹਾਂ, ਇੱਕ ਹਫ਼ਤੇ ਦੀ ਤਾਲਾਬੰਦੀ, ਰਾਤ ਦਾ ਕਰਫਿਊ, ਅਗਲੇ ਪੂਰੇ ਮਹੀਨੇ ਦੇ ਲਈ। ਜੀ ਹੈਲੋ ਨਵਜੀਤ ਜੀ, ਕਰ ਦਿੱਤਾ ਜੀ, ਜੀ ਸੁਨੈਪ ਜੀ ਆਵਾਜ਼ ਨੀ ਆ ਰਹੀ? ਆ ਰਹੀ ਹੈ ਜੀ, ਪਤਾ ਨੀ ਪਿੱਛੋਂ ਹਟ ਗਈ ਸੀ ਜੀ। ਮੈਂ ਕਹਿ ਰਿਹਾ ਸੀ ਕਿ ਗੁਆਂਗਡੋਂਗ ਸੂਬਾ ਹੁਣ ਉਹਨਾਂ ਨੇ ਇੱਕ ਮਹੀਨੇ ਦੇ ਲਈ ਬੰਦ ਕਰ ਦਿੱਤਾ ਕਿਉਂਕਿ ਕੋਰੋਨਾ ਦੇ ਕੇਸ ਤੇਜ਼ ਰਫ਼ਤਾਰ ਨਾਲ ਵੱਧ ਰਹੇ ਇਸ ਕਰਕੇ। ਦੂਸਰੇ ਪਾਸੇ ਥੋੜੀ ਜਿਹੀ ਖ਼ਬਰ ਮੈਂ ਅਮਰੀਕਾ ਦੀ ਵੀ ਨਾਲ ਕਰ ਲੈਣਾ। ਅਮਰੀਕਾ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਨੇ ਜੈਕ ਸੁਲੀਵਨ,
जैक सुलिवन का कहना है कि चीन जेकर कोरोना जांच विच साथ नहीं दिंदा तो यह ना हो किसी आने वाले समय विच देश कल्ला पै जाए। इसका मतलब यह है जेकर अंतरराष्ट्रीय पद्धर से सारे देश इकट्ठे होके इस गल की मंग कर लग पे कि इस चीज की जांच होनी चाहिए है कि कोरोना शुरू किवें होया कित्थों होया किस तरह होया। जेकर चीन ने साथ ना दिता समस्या वड्डे पद्धर ते खड़ी हो जानी है। जी तीजी 91 दिन के बाद हुण कहिंदे 50,000 तो घट केस आ गए कोरोना दे। वधिया लगा सुन के वधिया लगा क्योंकि चंगी खबर है। जदों चंगी खबर आउंदी है ते दिल नूं तसल्ली हुंदी है। 91 दिन बाद कोरोना वायरस केस 50,000 तो घटे है। कुछ कु सूबे अजिहे है जिथे अजे तक भी केस घट नहीं रहे। कुछ कु जिले अजिहे 17 जिले अजिहे है जिथे केस तेज रफ्तार नाल वध रहे है। पर सरकारी अंकड़े है सरकारी अंकड़िया दे अनुसार हुण घाटा केसा दे विच होना शुरू हो गया। उल्टी गिनती शुरू हो गई है। कहिंदे कोरोना ते असी जित हासिल कर ली है चंगी गल है। पर नाल दी नाल दो दिन पहले ही अजे जिहड़ियां हदायतां गाइडलाइन जारी कीतियां गईयां जिहदे विच इह दस्सिया कि सितंबर अगस्त दे लास्ट विच सितंबर दे शुरू विच कोरोना वायरस की तीसरी लहर आ सकती है। ते उस तों भी हैरानी दी ते चिंताजनक गल इह सी कि अक्तूबर महीने दे दूजे हफ्ते तक हो सकता है कि वह लहर सिखर ते होवे। एक पासे केस घटदे पए बहुत चंगी गल है। जेकर कोरोना वायरस की वैक्सीन तेज रफ्तार नाल लोकां नूं लगाई जांदी है ते हो सकदा है कम थोड़ा ठंडा हो जावे। वैसे उम्मीद पूरी है कि 3 महीने दे विच कुछ ना कुछ कीता जा सकदा है। एक होर खबर नाल छोटी जी सांझी कर लैने आं। अज भारत विच हो सकदा है कि एक होर वैक्सीन है विदेश की उहनूं भी मंजूरी दे दित्ती जावे क्योंकि उहदे भी 70% ट्रायल तीजे नतीजिआं विच सामने आ गए है। जिहड़ी भारत बायोटेक की कोवैक्सीन सीगी उहदे तीजे ट्रायल अजे आउणे सीगे ते उस तों बाद एक होर उम्मीद है जिहड़ी उह हैगी फाइजर वैक्सीन की उहनूं भी मंजूरी मिल गई है। कुछ कु दिनां तक हो सकदा है कि उहदा भी समझौता हो जावे ते अंतिम रूप विच उह भी भारत आ जावे। जेकर ऐदां हुंदा है तां फिर भारत दे कोल 5 कु वैक्सीन अपणीआं हो जाणीआं। उम्मीद इही है कि तेज रफ्तार दे नाल आबादी नूं वैक्सीन लगाई जाएगी तो कोरोना नूं कंट्रोल किया जा सकता है। हो सकता है तीजी लहर आउंदी आउंदी थमी जावे। जी चंगी गल है जी कि लहर थमे। आपां लईए ब्रेक थोड़ा जिहा थम के फिर वापस आउणे आ इत्थी। थोड़ी आवाज हट गई सी विच माड़ी जी पता नहीं क्यों पहला तो काली कट गई सी।